ਹਾਂਜੀ, ਕਿੱਦਾਂ ਮਹਾਰਾਜ? ਹਾਂਜੀ, ਸਤਿ ਸ੍ਰੀ ਅਕਾਲ ਜੀ। Um, Crow ਦੀ ਪ੍ਰਾਈਸ can't see. I think depend ਕਰਦਾ ਬਾਕੀ ਮਾਰਕੀਟ ਕਿੱਦਾਂ ਰਿਐਕਟ ਕਰਦੀ ਆ। But I think it's stabilizing this zone ਦੇ ਇਸ ਜ਼ੋਨ ਦੇ ਵਿੱਚ ਸਟੇਬਲ ਹੁੰਦੀ ਪਈ ਆ। ਸੋ ਆਪਾਂ ਸਾਰਿਆਂ ਨੂੰ ਪਹਿਲਾਂ ਤਾਂ ਜਿਹੜੀਆਂ ਗੱਲ ਕਰਦੇ ਹਾਂ ਕਿ ਜਿਹੜੀਆਂ ਨੈਕਸਟ ਮਾਰਕੀਟ ਦੇ ਵਿੱਚ ਬਿਫੋਰ ਵੀ ਟਾਕ ਗੋ ਇਨਟੂ ਦ ਪਲਾਨਸ ਐਂਡ ਸਟਫ ਹੈ ਨਾ, ਜਿਹੜੀ ਨੈਕਸਟ ਵੀਕ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਚੀਜ਼ਾਂ ਮਾਰਕੀਟ ਦੇ ਵਿੱਚ ਦੇਖਣ ਵਾਲੀਆਂ ਆ। ਸਾਰਿਆਂ ਤੋਂ ਪਹਿਲਾਂ ਤਾਂ ਅਰਨਿੰਗਸ ਜਿਹੜੀਆਂ ਦੁਨੀਆ ਦੀਆਂ ਸਾਰਿਆਂ ਨਾਲੋਂ ਵੱਡੀਆਂ ਕੰਪਨੀਆਂ ਆ। ਨੈਕਸਟ ਵੀਕ ਮੋਸਟਲੀ ਜਿਹੜੀਆਂ ਜਿੱਦਾਂ ਮਾਈਕਰੋਸਾਫਟ ਹੋ ਗਈ, ਐਮਾਜ਼ਨ ਹੋ ਗਈ, ਗੂਗਲ ਹੋ ਗਈ, ਇਹ ਸਾਰੀਆਂ ਦੀਆਂ ਜਿਹੜੀਆਂ ਆ ਅਰਨਿੰਗਸ ਆ ਨੈਕਸਟ ਵੀਕ। ਸੋ ਕਮਿੰਗ ਵੀਕ ਇਜ਼ ਵਨ ਆਫ ਦ ਬਿਗੇਸਟ ਵੀਕ ਆਫ ਅਰਨਿੰਗ। ਸੋ ਜੇ ਮੈਂ ਅਰਨਿੰਗਸ ਦੀ ਗੱਲ ਕਰਾਂ ਤਾਂ ਅਰਨਿੰਗਸ ਓਕੇ। Filter, let me just United States, Switzerland. ਓਕੇ, ਸੋ ਜਿਹੜੀਆਂ ਨੈਕਸਟ ਵੀਕ ਸਾਰਿਆਂ ਨਾਲੋਂ ਵੱਡੀਆਂ, ਜਿਹੜੀਆਂ ਸਾਰਿਆਂ ਨਾਲੋਂ ਜ਼ਿਆਦਾ ਅਰਨਿੰਗਸ ਆ ਨੈਕਸਟ ਵੀਕ ਆਉਣ ਵਾਲੀਆਂ ਕੰਪਨੀਆਂ ਆ। ਮੰਡੇ ਜਿਹੜੀਆਂ ਕੰਪਨੀਆਂ ਦੀ ਅਰਨਿੰਗਸ ਆਉਣੀਆਂ, ਕੋਕਾ ਕੋਲਾ ਆ ਸਾਰਿਆਂ ਨਾਲੋਂ ਵੱਡੀ। ਉਹ ਤੋਂ ਇਲਾਵਾ ਸੋਨਿਕ ਹੈਲਥ ਕੇਅਰ ਆ, ਲੀਗਲ ਐਂਡ ਜਰਨਲ ਆ, ਓਰੀਜਨਲ ਐਨਰਜੀ ਆ, ਵਰਲਪੂਲ ਆ, ਪੋਲੀਮੈਟਲ ਆ, ਬਲੈਕਮੋਰਸ ਆ। ਸੋ ਇਹ ਸਾਰੀਆਂ ਮੰਡੇ ਆ। ਸੋ ਜਿਹੜੀਆਂ ਟਿਊਜ਼ਡੇ ਅਰਨਿੰਗਸ ਹੋਣੀਆਂ, ਟਿਊਜ਼ਡੇ ਕਾਫੀ ਵੱਡਾ ਦਿਨ ਆ। ਟਿਊਜ਼ਡੇ ਮਾਈਕਰੋਸਾਫਟ ਗੂਗਲ, ਵੀਜ਼ਾ, ਪੈਪਸੀਕੋ, UPS, HSBC, ਜਨਰਲ ਇਲੈਕਟ੍ਰਿਕ, 3M, ਬ੍ਰਿਟਿਸ਼ ਅਮਰੀਕਨ ਟਬਾਕੂ ਕੰਪਨੀ। ਉਹ ਤੋਂ ਇਲਾਵਾ ਜਨਰਲ ਮੋਟਰਸ, ਵਾਰਨਰ ਬ੍ਰਦਰਸ, ਸੌਰੀ, ਟੇਲਰ ਵਿੰਪੀ। ਇਹਨਾਂ ਦੀਆਂ ਸਾਰਿਆਂ ਦੀਆਂ ਜਿਹੜੀਆਂ ਅਰਨਿੰਗਸ ਆਉਣੀਆਂ ਟਿਊਜ਼ਡੇ। ਤੇ ਵੈਨਸਡੇ ਜਿਹੜੀਆਂ ਸਾਰਿਆਂ ਨਾਲੋਂ ਜ਼ਿਆਦਾ ਵੱਡੀਆਂ ਜਿਹੜੀਆਂ ਕੰਪਨੀਆਂ ਦੀ ਅਰਨਿੰਗਸ ਹੋਣੀਆਂ ਆ, ਫੇਸਬੁੱਕ, ਮੈਟਾ ਪਲੇਟਫਾਰਮਸ ਜਿਹਨੂੰ ਆਪਾਂ ਕਹਿੰਦੇ ਆ, ਟੀ ਮੋਬਾਈਲ US, ਕੁਆਲਕੋਮ, ਅਮਰੀਕਨ ਟਾਵਰਸ, ਬੋਇੰਗ, ਪੇਪਾਲ, ADP, GlaxoSmithKline, Ford Motors, Lloyds Banking, ਸੋ ਇਹ ਸਾਰੀਆਂ ਜਿਹੜੀਆਂ ਵੈਨਸਡੇ ਕੰਪਨੀਆਂ ਆ ਆਉਣ ਵਾਲੀ ਜਿਹਨਾਂ ਦੀ ਅਰਨਿੰਗਸ। ਥਰਸਡੇ ਅਗੇਨ ਸਾਰਿਆਂ ਨਾਲੋਂ ਵੱਡਾ ਦਿਨ ਆ। ਥਰਸਡੇ ਐਪਲ, ਐਮਾਜ਼ਨ, ਮਾਸਟਰਕਾਰਡ, Comcast, Intel, McDonald's, Caterpillar, Unilever. So Thursday is a big day as well. So ਆਹ ਵੀਕ ਜਿਹੜਾ ਆ ਬਹੁਤ ਜ਼ਿਆਦਾ ਵੱਡੀਆਂ ਅਰਨਿੰਗਸ ਆ ਸਾਰਾ ਵੀਕ। So we not just trading the stock only. Barclays ਦੀਆਂ earnings ਵੀ ਇਸ ਵੀਕ Thursday. Barclays, VeriSign is a big one.
ਸਟੈਂਡਰਡ ਚਾਰਟਰਡ। ਸੋ ਜਿੰਨੀਆਂ ਵੀ ਬੈਂਕਾਂ ਦੀਆਂ ਅਰਨਿੰਗਸ ਆਉਣ ਵਾਲੀਆਂ ਆ, ਆਈ ਐਕਸਪੈਕਟ ਬੈਂਕਸ ਟੂ ਡੂ ਬੈਡ ਬਿਕਾਜ਼ ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਥੋੜੀ ਵੀਕ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੀਆਂ ਬੈਂਕਾਂ ਆ ਆਲ ਓਵਰ ਕਮਿੰਗ ਈਅਰ ਬਾਈ ਐਂਡ ਆਫ ਦਿਸ ਈਅਰ ਜੇ ਵਾਰ ਖਤਮ ਹੋ ਗਈ ਰਸ਼ੀਆ ਦੀ ਤੇ ਕਮਿੰਗ ਈਅਰਸ ਬੈਂਕਸ ਵਿਲ ਬੀ ਦ ਬਿਗੇਸਟ ਗਰੋਥ ਪ੍ਰੋਵਾਈਡਰਸ ਐਕਚੁਅਲੀ ਸਟਾਕ ਮਾਰਕੀਟ ਦੇ ਵਿੱਚ। ਪਰ ਹੁਣ ਕਿਉਂਕਿ ਰਸ਼ੀਆ ਦੀ ਵਾਰ ਲੱਗੀ ਹੋਈ ਆ ਤੇ ਜਿੰਨੀਆਂ ਵੀ ਸਾਰੀਆਂ ਹੀ ਅਮ, ਅਮ, ਜਿੰਨੀਆਂ ਵੀ ਸਾਰੀਆਂ ਹੀ ਆਪਣੀਆਂ ਅਮ, oh God, ਕਿਉਂਕਿ ਕਿਉਂਕਿ ਜਿੰਨੀਆਂ ਜਦੋਂ ਪਾਬੰਦੀਆਂ ਲੱਗਦੀਆਂ ਰਸ਼ੀਆ ਦੇ ਉੱਤੇ ਉਹਦੇ ਨਾਲ ਜਿਹੜੀ ਬੈਂਕਾਂ ਦੀ ਫਾਈਨੈਂਸ਼ੀਅਲ ਮੂਵਮੈਂਟ ਆ ਉਹ ਬਹੁਤ ਜ਼ਿਆਦਾ ਕੰਟਰੋਲ ਹੋ ਚੁੱਕੀ ਆ ਕਿਉਂਕਿ ਰਸ਼ੀਆ ਜਿਹੜਾ ਆ ਉਹ ਸਾਰਿਆਂ ਨਾਲੋਂ ਵੱਡੇ ਫਾਈਨੈਂਸ਼ੀਅਲ ਜਿਹੜੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਜਿਹੜੀਆਂ ਹੁੰਦੀਆਂ ਥਰੂ ਇੰਟਰਨੈਸ਼ਨਲ ਬੈਂਕਿੰਗ ਸੈਕਟਰ ਰਸ਼ੀਆ ਬਹੁਤ ਵੱਡਾ ਰੋਲ ਅਦਾ ਕਰਦਾ ਉਹਦੇ ਚ। ਸੋ ਇਸ ਕਰਕੇ ਜਿਹੜੀਆਂ ਰਸ਼ੀਆ ਦੀਆਂ ਜਿੰਨੀਆਂ ਵੀ ਇਹਦੇ ਕਰਕੇ ਰਸ਼ੀਆ ਦੀਆਂ ਇਹ ਸਾਰੀਆਂ ਹੀ ਇਫੈਕਟ ਹੋਣੀਆਂ ਆ। ਉਹ ਤੋਂ ਇਲਾਵਾ ਸੇਨਸਬਰੀ ਦੀਆਂ ਵੀ ਅਰਨਿੰਗਸ ਆਉਣੀਆਂ ਆ ਥਰਸਡੇ। ਸੋ ਫਰਾਈਡੇ ਹੈਗੀਆਂ ਐਕਸਨ ਮੋਬਿਲ ਇਜ਼ ਵਨ ਆਫ ਦਾ ਵੈਰੀ ਗੁੱਡ ਕੰਪਨੀਜ਼ ਐਕਚੁਅਲੀ, ਚੈਵਰੋਨ, ਐਸਟਰਾਜ਼ੇਨੇਕਾ, ਹਨੀਵੈਲ, ਇੰਪੀਰੀਅਲ ਆਇਲ। ਕਿਉਂਕਿ ਆਇਲ ਕੰਪਨੀਆਂ ਦੀਆਂ ਜਿੰਨੀਆਂ ਵੀ ਅਰਨਿੰਗਸ ਆ ਓਬਵੀਅਸਲੀ ਦੇ ਗੋਣਾ ਬੀ ਪਰਫਾਰਮਿੰਗ ਰੀਅਲੀ ਵੈਲ। ਆਇਲ ਦੀਆਂ ਪ੍ਰਾਈਸਾਂ ਬਹੁਤ ਵਧੀਆਂ ਆ ਤੇ ਇਹਨਾਂ ਦੇ ਪ੍ਰੋਫਿਟ ਬਹੁਤ ਵੱਡੇ ਹੋਏ ਆ। ਸੋ ਨੈਟਵੈਸਟ ਦੀਆਂ ਵੀ ਅਰਨਿੰਗਸ ਆ ਫਰਾਈਡੇ। ਸੋ ਇਹ ਸਾਰੀਆਂ ਜਿਹੜੀਆਂ ਮੇਨ ਕੰਪਨੀਆਂ ਪਰ ਤੁਸੀਂ investing.com ਤੇ ਜਾ ਕੇ ਤੁਸੀਂ ਉਹਨਾਂ ਦੀਆਂ ਦੇਖ ਸਕਦੇ ਆ ਕਿ ਕਿਹੜੀਆਂ ਕੰਪਨੀਆਂ ਦੀ ਅਰਨਿੰਗਸ ਆ। ਯੂ ਡੋਨਟ ਨੀਡ ਟੂ ਟਾਰਗੇਟ ਐਵਰੀ ਸਿੰਗਲ ਕੰਪਨੀ ਪਰ ਤੁਸੀਂ ਜਿਹੜੀਆਂ ਮੇਨ ਕੰਪਨੀਆਂ ਆ ਉਹਨਾਂ ਨੂੰ ਟਾਰਗੇਟ ਕਰ ਸਕਦੇ ਆ। ਸੋ ਜਿਹੜੀਆਂ ਆਈ ਥਿੰਕ ਜਿਹੜੀਆਂ ਕੰਪਨੀਆਂ ਵੈਲ ਕਰੂਗੀਆਂ, ਜਿਹੜੀਆਂ ਕੰਪਨੀਆਂ ਗੁੱਡ ਕਰੂਗੀਆਂ ਮੇਰੇ ਹਿਸਾਬ ਨਾਲ ਜਿੰਨੀਆਂ ਵੀ ਆਇਲ ਗੈਸ ਨਾਲ ਰੈਲੇਵੈਂਟ ਕੰਪਨੀਆਂ ਆ ਦੇ ਮਾਈਟ ਡੂ ਵੈਲ ਕਿਉਂਕਿ ਓਬਵੀਅਸਲੀ ਗੈਸ ਦੀਆਂ ਪ੍ਰਾਈਸਾਂ ਵਧਣ ਨਾਲ ਇਹਨਾਂ ਦੇ ਪ੍ਰੋਫਿਟ 'ਚ ਬਹੁਤ ਵਾਧਾ ਹੋਇਆ ਆ। ਤੇ ਜਿਹੜੀਆਂ ਕੰਪਨੀਆਂ ਜ਼ਿਆਦਾ ਸਟਰਗਲ ਕਰਨਗੀਆਂ ਮੇਰੇ ਖਿਆਲ ਨਾਲ ਗਰੋਥ ਸਟਾਕ ਆ, ਸੈਮੀ ਕੰਡਕਟਰ ਸਟਾਕ ਮਾਈਟ ਗੈਟ ਹਿੱਟ ਐਜ਼ ਵੈਲ। ਤੇ ਉਹਦੇ ਤੋਂ ਇਲਾਵਾ ਬੈਂਕਿੰਗ ਸੈਕਟਰ ਜਿਹੜਾ ਸਾਰਿਆਂ ਨੂੰ ਵੱਡਾ ਹਿੱਟ ਲੱਗ ਸਕਦਾ ਬੈਂਕਿੰਗ ਸੈਕਟਰ ਦੇ ਸਟਾਕ ਨੂੰ। ਸੋ ਥੀਸ ਆਰ ਦ ਵਨ ਜਿਹੜੀਆਂ ਅਰਨਿੰਗਸ ਆ। ਓਕੇ ਸੋ ਇਹ ਜਿਹੜੀ ਅਰਨਿੰਗਸ ਆ ਸਾਰਿਆਂ ਨੂੰ ਵੱਡੀ ਜਿਹੜੀ ਚੀਜ਼ ਦੇਖਣ ਵਾਲੀ ਆ ਅਰਨਿੰਗਸ। ਤੇ ਉਹ ਤੋਂ ਇਲਾਵਾ ਵੀ ਜਿਹੜਾ USA ਦਾ ਇਕਨੋਮਿਕ ਡੇਟਾ ਆ ਜਿਹੜੀ ਸਾਰਿਆਂ ਨੂੰ ਜ਼ਿਆਦਾ ਇੰਪੋਰਟੈਂਟ ਪਾਰਟ ਆ ਉਹਦੀ ਇਕਨੋਮਿਕ ਗਰੋਥ ਤੇ ਇਨਫਲੇਸ਼ਨ ਦਾ ਜਿਹੜਾ ਫੋਕਸ ਰਹਿਣਾ ਆ ਨੈਕਸਟ ਵੀਕ। ਤੇ ਜਿੰਨੇ ਵੀ ਉਹਦੇ ਸੌਫਟ ਲੈਂਡਿੰਗ ਜਿਹੜੀ ਫੈਡ ਨੇ ਆਪਣੀ ਸਟ੍ਰੈਟਜੀ ਅਪਲਾਈ ਕੀਤੀ ਹੋਈ ਆ ਇਕਨੋਮਿਕਸ ਨੂੰ ਉਹਨੂੰ ਅਗਰੈਸਿਵਲੀ ਜਿਹੜੀ ਉਹਦੀ ਇਨਫਲੇਸ਼ਨ ਨੂੰ ਕਰਬ ਕਰਨ ਲਈ ਜਿਹੜੀ ਉਹਨਾਂ ਦੀ ਸਟ੍ਰੈਟਜੀ ਆ ਉਹਨਾਂ ਦੀ ਜਿੰਨੀ ਵੀ ਆ ਉਹ ਸਾਰੀ ਉਹਨਾਂ ਨੇ ਰਿਲੀਜ਼ ਕਰਨੀ ਆ। ਸੋ ਦੈਟਸ ਸਮਥਿੰਗ ਵੈਰੀ ਇੰਪੋਰਟੈਂਟ ਵਾਚ। ਤੇ ਉਦਾਂ ਵੀ ਥਰਸਡੇ ਅਮਰੀਕਾ ਦਾ GDP ਡੇਟਾ ਆਉਣਾ ਹੈ ਜਿਹੜਾ ਕਿ ਹਿਊਜ ਹੁੰਦਾ ਆ। ਤੇ ਇਹ ਜਿਹੜਾ ਡੇਟਾ ਹੈ ਇਹਦੇ ਨਾਲ ਤੈਅ ਹੁੰਦਾ ਕਿ ਕੰਟਰੀ ਦੀ ਗਰੋਥ ਕਿੰਨੀ ਹੋ ਰਹੀ ਆ। UK ਵਾਲਿਆਂ ਦਾ ਡੇਟਾ ਬਹੁਤ ਬੈਡ ਸੀਗਾ ਤੇ ਉਹਦੇ ਕਰਕੇ UK ਪਾਉਂਡ ਹੈਡ ਕੁਆਇਟ ਬਿਗ ਹਿੱਟ। ਤੇ ਹੁਣ ਅਮਰੀਕਨ ਡਾਲਰ ਦੀ ਸਟਰੈਂਥ ਥਰਸਡੇ ਨੂੰ ਤੈਅ ਹੋਊਗੀ। ਡਿਪੈਂਡ ਕਰਦਾ ਕਿ ਉਹਨਾਂ ਦੀਆਂ GDP ਫਿਗਰਸ ਕਿੱਦਾਂ ਆ ਅਮਰੀਕਾ ਦੀਆਂ। ਸੋ ਦਿਸ ਇਜ਼ ਸਮਥਿੰਗ ਹਿਊਜ ਟੂ ਵਾਚ। ਤੇ ਉਹ ਤੋਂ ਇਲਾਵਾ ਵੀ ਜਿਹੜਾ ਇਕਨੋਮਿਕ ਇਵੈਂਟਸ ਆ ਨੈਕਸਟ ਵੀਕ ਦੇ ਉਹ ਜਿਹੜੇ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਆ ਕੰਜ਼ਿਊਮਰ ਕੌਨਫੀਡੈਂਸ, ਨਿਊ ਹੋਮ ਸੇਲਸ ਆ ਤੇ ਕੋਰ ਡਿਊਰੇਬਲ ਗੁੱਡਸ ਆਰਡਰ ਦੇ ਜਿਹੜੇ ਅਮਰੀਕਾ ਦੇ ਆ ਟਿਊਜ਼ਡੇ। ਮੰਡੇ ਮੋਸਟਲੀ ਮਾਰਕੀਟ ਬੰਦ ਆ ਗ੍ਰੀਸ, ਆਸਟ੍ਰੇਲੀਆ, ਨਿਊਜ਼ੀਲੈਂਡ। ਸੋ ਇਹਨਾਂ ਦੀਆਂ ਮਾਰਕੀਟਾਂ ਬੰਦ ਆ ਮੰਡੇ। ਤੇ ਵੈਡਨਸਡੇ ਜਿਹੜੀਆਂ ਸਾਰਿਆਂ ਨੂੰ ਇੰਪੋਰਟੈਂਟ ਡਾਟਾ ਆ CPI ਆ Q1 ਦਾ ਆਸਟ੍ਰੇਲੀਅਨ। ਤੇ ਉਸ ਤੋਂ ਇਲਾਵਾ ਯੂਰਪੀਅਨ ECB ਪ੍ਰੈਜ਼ੀਡੈਂਟ ਲਾਗਾਰਡੇ ਸਪੀਕ। ਸੋ ਨੋਰਮਲੀ ਡਿਪੈਂਡ ਕਰਦਾ ਹੁੰਦਾ ਕਿ ਜੇ ਕੋਈ ਵੱਡੀ ਪਾਲਿਸੀ ਦੀ ਘੋਸ਼ਣਾ ਕਰੂਗਾ ਤਾਂ ਦੈਨ ਇਟ ਕੈਨ ਅਫੈਕਟ ਦ ਮਾਰਕੀਟ। ਕਰੂਡ ਆਇਲ ਇਨਵੈਂਟਰੀਜ਼ ਹੋਣੀਆਂ ਆ ਵੈਡਨਸਡੇ ਅਮਰੀਕਾ ਦੀਆਂ ਜਿਹੜੀਆਂ ਬਹੁਤ ਇੰਪੋਰਟੈਂਟ ਆ ਕਿਉਂਕਿ ਓਬਵੀਅਸਲੀ ਪ੍ਰਾਈਸ ਥੋੜੀ ਬਹੁਤੀ ਤਾਂ ਮੂਵ ਹੁੰਦੀ ਆ ਐਵਰੀ ਟਾਈਮ। ਤੇ ਥਰਸਡੇ ਰਿਟੇਲ ਸੇਲਸ ਆ ਆਸਟ੍ਰੇਲੀਆ ਦੀਆਂ।
ਸੋ ਇਸ ਵੀਕ JPY ਜਿਹੜੀ ਬੈਂਕ ਆਫ ਜਾਪਾਨ ਹੈ ਉਹਨਾਂ ਦੀ ਮੋਨਟਰੀ ਪਾਲਿਸੀ ਸਟੇਟਮੈਂਟ ਆਉਣੀ ਆ ਥਰਸਡੇ ਨੂੰ ਤੇ ਉਹਨਾਂ ਦੀ ਕੋਟਰ ਰਿਪੋਰਟ ਆਉਣੀ ਆ ਬੈਂਕ ਆਫ ਜਾਪਾਨ ਦੀ। ਸੋ ਲਾਸਟ ਮਹੀਨੇ ਵੀ ਜਦੋਂ ਬੈਂਕ ਆਫ ਜਾਪਾਨ ਦੀਆਂ ਇਹ ਰਿਪੋਰਟਾਂ ਆਈਆਂ ਸੀ ਤੇ ਜਾਪਾਨ ਦੀ ਕਰੰਸੀ ਬਹੁਤ ਵੀਕ ਹੋ ਗਈ ਸੀ। ਸੋ ਇਹ ਚੀਜ਼ ਬਹੁਤ ਇੰਪੋਰਟੈਂਟ ਆ ਦੇਖਣ ਵਾਲੀ ਹੈ ਇਸ ਵੀਕ ਕਿ ਜਿਹੜੀ ਬੈਂਕ ਆਫ ਜਾਪਾਨ ਆ ਇਹਨਾਂ ਦੀ ਕੀ ਸਟ੍ਰੈਟਜੀ ਆ ਤੇ ਜੇ ਕਿੱਦਾਂ ਇਹ ਇੰਟਰਸਟ ਨੂੰ ਕਰਦੇ ਆ, ਜੇ ਇੰਟਰਸਟ ਵਧਾਉਂਦੇ ਆ ਘਟਾਉਂਦੇ ਆ। ਸੋ ਇਟ ਵਿਲ ਬੀ ਅਗੇਨ ਇਹਦੀ ਜੈਪਨੀਜ਼ ਚੈਨ ਦੀ ਜਿਹੜੀ ਸਟਰੈਂਥ ਆ ਇਟ ਵਿਲ ਬੀ ਅਕੋਰਡਿੰਗ ਟੂ। ਸੋ ਥਰਸਡੇ ਸਾਰਿਆਂ ਨੂੰ ਵੱਡੀ ਜਿਹੜੀ ਮੈਂ ਹੁਣੇ ਦੱਸ ਗਿਆ ਕਿ ਯੂਐਸ ਦੀਆਂ GDP ਫਿਗਰਸ ਆਉਣੀਆਂ ਤੇ ਉਹਨਾਂ ਦੀ ਜੌਬਲੈਸ ਕਲੇਮਸ ਹੋਣੇ ਆ। ਸੋ ਦੈਟ ਵਿਲ ਬੀ ਹਿਊਜ। ਥਰਸਡੇ ਬਹੁਤ ਵੱਡਾ ਦਿਨ ਹੋ ਸਕਦਾ ਆ ਟ੍ਰੇਡਿੰਗ ਮਾਰਕੀਟ ਦੇ, ਸਪੈਸ਼ਲੀ ਡਾਲਰ ਗੋਲਡ ਲਈ। ਦੈਟ ਵਿਲ ਬੀ ਸਮਥਿੰਗ ਬਿਗ ਟੂ ਵਾਚ। ਯੂਰਪ ਦਾ CPI ਇੰਡੈਕਸ ਆਉਣਾ ਆ ਤੇ ਕੈਨੇਡੀਅਨ GDP ਫਿਗਰਸ ਆਉਣੀਆਂ ਆ ਫਰਾਈਡੇ ਨੂੰ। ਸੋ ਦੈਟਸ ਸਮਥਿੰਗ ਵੈਰੀ ਇੰਪੋਰਟੈਂਟ ਟੂ ਵਾਚ। ਸੋ ਇਹ ਜਿਹੜੀਆਂ ਇਕਨੋਮਿਕ ਕੈਲੰਡਰ ਆ ਦੈਟਸ ਫॉर ਨੈਕਸਟ ਵੀਕ। ਉਹ ਤੋਂ ਇਲਾਵਾ ਓਬਵੀਅਸਲੀ ਸਟਾਕ ਮਾਰਕੀਟ ਬਹੁਤ ਜ਼ਿਆਦਾ ਆਪਾਂ ਨੂੰ ਧਿਆਨ ਨਾਲ ਡੀਲ ਕਰਨੀ ਪੈਣੀ ਹੈ ਨੈਕਸਟ ਵੀਕ ਤੋਂ। ਸਾਰਿਆਂ ਨੂੰ ਵੱਡਾ ਪ੍ਰੋਬਲਮ ਹੈ, ਸਾਰਿਆਂ ਨੂੰ ਵੱਡੀ ਪ੍ਰੋਬਲਮ ਸਟਾਕ ਮਾਰਕੀਟ ਦੀ ਇਹੀ ਹੈ ਕਿ ਜਿਹੜੀ ਗਰੋਥ ਸਟਾਕ ਨੂੰ ਹਿੱਟ ਲੱਗ ਰਿਹਾ ਆ। ਜਿੰਨਾ ਵੀ ਗਰੋਥ ਸਟਾਕ ਆ ਜਿੱਦਾਂ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਆ ਉਹ ਸਾਰੀਆਂ ਹੀ ਚਾਹੇ ਵਧੀਆ ਪਰਫਾਰਮ ਕਰ ਰਹੀਆਂ ਆ ਪਰ ਉਹਨਾਂ ਦਾ ਸਟਾਕ ਨੂੰ ਬਹੁਤ ਹਿੱਟ ਲੱਗ ਰਿਹਾ। ਸਿੰਪਲ ਰੀਜ਼ਨ ਹੈ ਕਿ ਪ੍ਰੋਫਿਟਿੰਗ ਹੀ ਬਹੁਤ ਜ਼ਿਆਦਾ ਹੋ ਰਹੀ ਆ ਤੇ ਜਿਹੜੀਆਂ ਇਨਫਲੇਸ਼ਨ ਦੇ ਨਾਲ ਇੰਟਰਸਟ ਰੇਟ ਵਧਣ ਦੇ ਨਾਲ ਜਿਹੜੀਆਂ ਵੱਡੀਆਂ ਫਾਈਨੈਂਸ਼ੀਅਲ ਫਰਮਸ ਆ ਦੇ ਟੇਕਿੰਗ देयर ਬਿਗਰ ਮਨੀ ਆਊਟ। ਜਿਹੜੀਆਂ ਉਹਨਾਂ ਨੇ ਵੱਡੀਆਂ ਗਰੋਥ ਸਟਾਕ ਦੇ ਵਿੱਚ ਬਹੁਤ ਇਨਵੈਸਟ ਕੀਤਾ ਹੋਇਆ ਹੁੰਦਾ ਇਹਨਾਂ ਫਾਈਨੈਂਸ਼ੀਅਲ ਫਰਮਸ ਨੇ ਤੇ ਉਹਦੇ ਨਾਲ ਵੀ ਕਾਫੀ ਜ਼ਿਆਦਾ ਵੋਲਟਿਲਿਟੀ ਰਹਿ ਸਕਦੀ ਹੈ ਸਟਾਕ ਦੇ ਵਿੱਚ। ਤੇ ਸੋ ਇਹ ਵਾਲ ਸਟਰੀਟ ਐਕਚੁਅਲੀ ਇਨ ਫੀਅਰ ਮੋਡ ਨਾਓ। ਸੋ ਨੈਕਸਟ ਵੀਕ ਵੀ ਬਹੁਤ ਵੱਡਾ ਦਿਨ, ਬਹੁਤ ਵੱਡਾ ਵੀਕ ਹੋਊਗਾ ਡਿਪੈਂਡਿੰਗ ਕਿਹੜੇ ਸਟਾਕ ਤੇ ਕੀ ਖਰੀਦਣਾ ਕੀ ਵੇਚਣਾ। ਸੋ ਸਮਥਿੰਗ ਇਜ਼ ਰੀਅਲੀ ਵੈਰੀ ਕੇਅਰਫੁਲ ਟੂ ਵਾਚ ਨੈਕਸਟ ਵੀਕ। ਤੇ ਉਹ ਤੋਂ ਇਲਾਵਾ ਯੂਰੋਜ਼ੋਨ ਦਾ GDP ਡੇਟਾ ਆ ਜਿੱਦਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਇਕਨੋਮਿਕ ਕੈਲੰਡਰ ਦਾ ਕਿ ਇਹ ਬਹੁਤ ਵੱਡਾ ਇਵੈਂਟ ਹੁੰਦਾ ਆ ਸਪੈਸ਼ਲੀ ਡਿਫਾਈਨ ਕਰਨ ਦੇ ਲਈ ਕਿ ਯੂਰਪ ਦੀ ਗਰੋਥ ਕਿੱਦਾਂ ਆ, ਯੂਰੋ ਦੀ ਗਰੋਥ ਕਿੱਦਾਂ ਆ। ਸੋ ਉਹਦੇ ਤੋਂ ਇਲਾਵਾ ਜਿਹੜੀਆਂ ਯੂਰਪੀਅਨ ਕੰਪਨੀਆਂ ਦੀ ਅਰਨਿੰਗਸ ਵੀ ਆਉਣੀਆਂ ਆ ਜਿੱਦਾਂ ਯੂਨੀਲੀਵਰ ਹੋ ਗਈ, ਨੀਵੀਆ ਮੇਕਰ ਹੋ ਗਈ, ਲੀਡਿੰਗ ਬੈਂਕਸ ਜਿੱਦਾਂ UBS ਗਰੁੱਪ ਹੋ ਗਿਆ, ਡਚ ਬੈਂਕ ਹੋ ਗਈ, HSBC, ਬਾਰਕਲੇਸ, ਲੋਇਡਸ। ਸੋ ਇਹ ਸਾਰੀਆਂ ਜਿਹੜੀਆਂ ਯੂਰਪੀਅਨ ਬੈਂਕਾਂ ਆ ਇਹਨਾਂ ਦੀਆਂ ਵੀ ਅਰਨਿੰਗਸ ਆ। ਸੋ ਨੈਕਸਟ ਵੀਕ ਇਟਸ ਫੁੱਲ ਆਫ ਇਵੈਂਟਸ, ਬਹੁਤ ਜ਼ਿਆਦਾ ਇਵੈਂਟਸ ਆ ਨੈਕਸਟ ਵੀਕ। ਸੋ ਵੀ ਟਾਰਗੇਟ ਅਕੋਰਡਿੰਗ ਟੂ slowly we just take according to the ਸੋ ਜਿਹੜਾ ਕਾਫੀ ਲੋਕੀ ਪੁੱਛਦੇ ਆ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਆ ਕਿ ਭਾਜੀ ਕਿਹੜਾ ਸਟਾਕ ਬਾਏ ਕਰਨਾ ਹੁੰਦਾ, ਕਿਹੜਾ ਸਟਾਕ ਸੈਲ ਕਰਨਾ ਹੁੰਦਾ, ਇਹ ਉਹ। ਨੈਕਸਟ ਵੀਕ ਜਿੱਥੇ ਤੱਕ ਮੇਰਾ ਆਈਡੀਆ ਹੈਗਾ ਆ ਲੌਂਗ ਟਰਮ ਪੇਪਾਲ ਦਾ ਜਿਹੜਾ ਸਟਾਕ ਆ ਓਬਵੀਅਸਲੀ ਇਟ ਵਿਲ ਬੀ a good stock for long term definitely ਕਿਉਂਕਿ PayPal ਦੀ ਜਿੰਨੀ ਵੀ ਉਹਦੀਆਂ ਸਰਵਿਸਿਜ਼ ਆ ਸਾਰਾ ਕੁਝ ਆ। ਪਰ ਜਿਹੜਾ ਮੇਨ ਸਟਾਕ ਬਾਏ ਕਰਨ ਵਾਲਾ ਨੈਕਸਟ ਵੀਕ ਅਗੇਨ ਇਜ਼ Tesla. So Tesla will be really good one to buy and hold it ਤੇ ਕਿਉਂਕਿ ਇਹਨਾਂ ਦੀ ਇੱਕ ਤਾਂ ਜਿਹੜਾ ਇਹਨਾਂ ਦਾ ਬ੍ਰੇਕਡਾਊਨ ਹੋਣਾ ਆ ਸਟਾਕ ਸਪਲਿਟ ਹੋਣਾ ਆ। ਸੋ ਇਟਸ ਦ ਬੈਸਟ ਚਾਂਸ ਟੂ ਗੈਟ ਇਨਟੂ Tesla ਨਾਓ। ਤੇ PayPal ਥੋੜਾ ਜਿਹਾ ਇਟ ਮਾਈਟ ਬੀ ਗੁੱਡ ਟੂ ਬਾਏ ਇਨ ਦਿਸ ਜ਼ੋਨ PayPal ਪਰ ਨੈਕਸਟ ਵੀਕ ਹਲੇ ਥੋੜਾ ਧਿਆਨ ਨਾਲ ਵਾਚ ਕਰਿਓ। ਮਾਈਟ ਬੀ ਇਫ ਡੋਨਟ ਨੀਡ ਟੂ ਬਾਏ ਨੈਕਸਟ ਵੀਕ ਕੀਪ ਐਨ ਆਈ ਔਨ PayPal ਕਿ ਹਾਊ ਇਜ਼ ਕੰਸੋਲੀਡੇਟਿੰਗ। ਜੇ PayPal ਦੇ ਵਿੱਚ ਵਧੀਆ ਰਿਸਪੌਂਸ ਆਇਆ ਦੈਨ ਇਟ ਵਿਲ ਬੀ ਗੁੱਡ ਟੂ ਬਾਏ ਆਫਟਰ ਨੈਕਸਟ ਵੀਕ। ਪਰ ਨੈਕਸਟ ਵੀਕ ਦੇਖਣਾ ਪੈਣਾ ਕਿ ਜੇ ਇਹਦੇ ਚ ਡਿਪ ਆਉਂਦੀ ਹੈ ਜਾਂ ਇਦਾਂ ਕੀ ਹੁੰਦੀ ਆ। ਪਰ Tesla will be good to buy. Tesla doesn't get affected with the recall anymore. Recall ਨਾ ਕਿਉਂਕਿ ਇਲੈਕਟ੍ਰਿਕ ਵਹੀਕਲ ਆ ਜਿਹੜੀਆਂ ਨਾਰਮਲੀ ਟੈਸਲਾ ਦੇ ਅੱਜ ਕੱਲ ਰੀਕਾਲ ਹੋਈਆਂ ਆ 90% ਉੱਪਰ ਰੀਕਾਲ ਸਿਰਫ ਸੌਫਟਵੇਅਰ ਅਪਡੇਟਸ ਹੁੰਦੀਆਂ ਆ। ਸੋ ਇਹ ਤਾਂ ਸਿਰਫ ਇੱਕ ਨਿਊਜ਼ ਫਲਾਈ ਜਾਂਦੀ ਹੈ ਡਰਾਉਣ ਦੇ ਲੋਕਾਂ ਨੂੰ। ਪਰ in actual words Tesla haven't had to recall physically all these ਜਿੰਨੀਆਂ ਵੀ ਕਾਰਾਂ ਸੀਗੀਆਂ ਹਲੇ ਸੋ ਫਾਰ ਸਿਰਫ ਇੱਕ ਇਵੈਂਟ ਦੇ ਉੱਤੇ ਜਿਹਨਾਂ ਨੂੰ ਸਾਰੀਆਂ ਫਿਜ਼ੀਕਲੀ ਰੀਕਾਲ ਕਰਨੀ ਪਈ ਸੀ ਪਰ ਉਹ ਤੋਂ ਇਲਾਵਾ ਸਾਰੀਆਂ ਸੌਫਟਵੇਅਰ ਅਪਡੇਟਸ ਹੀ ਆ। ਸੋ ਦੈਟਸ ਨੋਟ ਬਿਗ ਡੀਲ। Thank you guys, thank you.
ਬਿਟਕੋਇਨ ਆਈ ਥਿੰਕ ਬਿਟਕੋਇਨ ਇਜ਼ ਸਟਰਗਲਿੰਗ ਇਨ ਦਿਸ ਜ਼ੋਨ। ਮੇਰੇ ਹਿਸਾਬ ਨਾਲ ਜੇ ਬਿਟਕੋਇਨ ਨੈਕਸਟ ਵੀਕ 42 ਤੋਂ ਉੱਪਰ ਚਲ ਜਾਂਦਾ ਦੈਨ ਇਟ ਵਿਲ ਬੀ ਟੱਚਿੰਗ 46 48K ਸਮਵੇਅਰ। ਪਰ ਜੇ 42 ਤੋਂ ਥੱਲੇ ਰਹਿੰਦਾ ਆ ਦੈਨ ਬਿਟਕੋਇਨ ਵਿਲ ਬੀ ਸਟਰਗਲਿੰਗ ਫॉर ਕਪਲ ਆਫ ਵੀਕਸ ਇਨ ਦਿਸ ਜ਼ੋਨ। ਸਾਰਿਆਂ ਨੂੰ ਜ਼ਿਆਦਾ ਇੰਪੋਰਟੈਂਟ ਡੇਟਾ ਹੈ ਜਿਹੜਾ ਅਮਰੀਕਾ ਦਾ ਇਨਫਲੇਸ਼ਨ ਡੇਟਾ ਤੇ ਜਿਹੜੀਆਂ ਇਹਨਾਂ ਦੀਆਂ ਬੈਂਕਿੰਗ ਦੀ ਪਾਲਿਸੀਜ਼ ਵਗੈਰਾ ਰਿਲੀਜ਼ ਹੋਣੀਆਂ ਉੱਤੇ ਵੀ ਡਿਪੈਂਡ ਕਰਦੀ ਹੁਣ ਬਿਟਕੋਇਨ ਦੀ ਪ੍ਰਾਈਸ ਕੀ ਬਿਟਕੋਇਨ ਨੇ ਕਿੱਦਾਂ ਬਿਹੇਵ ਕਰਨਾ ਆ। US Tech 100, obviously, US Tech 100 will work according to the ਜਿਹੜੀਆਂ ਇਹਨਾਂ ਦੀਆਂ growth ਹੋਣੀਆਂ next week, earnings ਹੋਣੀਆਂ। ਸੋ ਜਿਹੜੀਆਂ US Tech top ਕੰਪਨੀਆਂ ਆ ਉਹਨਾਂ ਦੀਆਂ earnings ਹੈ next week, so keep an eye on all those earnings। ਜੇ earning ਵਧੀਆ ਤਾਂ Tech 100 will be doing well, ਪਰ ਜੇ earnings bad ਆ ਤਾਂ then it will drive Tech 100 down as well। okay, ਇਹ ਤੋਂ ਇਲਾਵਾ ਸੋ ਓਬਵੀਅਸਲੀ ਆਪਾਂ ਨੂੰ ਪਤਾ ਹੀ ਹੈ ਕਿ ਨੈਕਸਟ ਵੀਕ ਫੇਸਬੁੱਕ, ਐਪਲ, ਐਮਾਜ਼ਨ, ਗੂਗਲ, ਮਾਈਕਰੋਸੌਫਟ ਜਿੰਨੀ ਵੀ ਵੱਡੀਆਂ ਟੈਕ ਕੰਪਨੀਆਂ ਇਹਨਾਂ ਦੀਆਂ ਅਰਨਿੰਗਸ ਹੋਣੀਆਂ ਆ। ਸੋ ਇਟ ਵਿਲ ਬੀ ਗੁੱਡ ਟੂ ਕੀਪ ਐਨ ਆਈ ਔਨ। ਤੇ ਨੈਟਫਲਿਕਸ ਜਿੱਥੇ ਤੱਕ ਮੈਨੂੰ ਲੱਗਦਾ ਨੈਟਫਲਿਕਸ ਮਾਈਟ ਵੀ ਫਿਨਿਸ਼ ਨਾ। Netflix the stock, I can't see anything happening good in Netflix coming soon, unless they can change their strategy massively. I can't see other than that anything coming. So Netflix and PayPal, well, obviously Netflix I can't compare with the PayPal। PayPal completely different ਆ। ਜਿੰਨੀਆਂ ਵੀ ਡਿਜੀਟਲ ਸਰਵਿਸਿਜ਼ ਆ ਸਪੈਸ਼ਲੀ ਡਿਜ਼ਨੀ ਦਾ ਸਟਾਕ ਵੀ ਕਾਫੀ ਹਿੱਟ ਲੱਗਾ ਹੈ ਕਿਉਂਕਿ ਉਹਦੀ ਡਾਊਨਗ੍ਰੇਡਿੰਗ ਹੋਈ ਆ। ਸੋ ਇਹ ਚੀਜ਼ਾਂ ਬਹੁਤ ਦੇਖਣ ਵਾਲੀਆਂ ਕਿ ਜਦੋਂ ਕੋਈ ਵੀ ਐਨਲਿਸਟ ਜਿਹੜੇ ਆ ਉਹ ਡਾਊਨਗ੍ਰੇਡ ਕਰਦੇ ਕਿਸੇ ਸਟਾਕ ਨੂੰ ਜਾਂ ਕਿਸੇ ਕੰਪਨੀ ਦੀਆਂ ਅਰਨਿੰਗਸ ਆ ਜਾਂ ਕਿਸੇ ਕੰਪਨੀ ਦੇ ਕਸਟਮਰ ਜਿਹੜੇ ਉਹਨਾਂ ਨੂੰ ਲੀਵ ਕਰ ਰਹੇ ਆ ਸਿੰਪਲੀ ਬਿਕੋਜ਼ ਇਹ ਨੈਟਫਲਿਕਸ ਨਾਟ ਆਫਰਿੰਗ ਟੂ ਮਚ ਨਿਊ ਗੁੱਡ ਸਟਫ। ਤੇ ਉਹਨਾਂ ਨੇ ਸਬਸਕ੍ਰਿਪਸ਼ਨ ਦੇ ਚਾਰजेस ਵੀ ਵਧਾ ਦਿੱਤੇ ਆ ਤੇ ਦੇ ਨਾਟ ਆਫਰਿੰਗ ਮਚ ਆਫ ਇਨ ਰਿਟਰਨ। ਤੇ ਇਸ ਕਰਕੇ ਇਟਸ ਵੈਰੀ ਹਾਰਡ ਟੂ ਕੰਪੇਅਰ ਨੈਟਫਲਿਕਸ। ਇਹ ਤਾਂ ਹਲੇ ਕੁਛ ਵੀ ਨਹੀਂ। ਬਹੁਤ ਸਾਰੇ ਜਿਹੜੇ ਐਨਲਿਸਟ ਆ ਉਹਨਾਂ ਨੇ ਤਾਂ ਇਹ ਵੀ ਪ੍ਰੈਡਿਕਟ ਕੀਤਾ ਕਿ ਨੈਟਫਲਿਕਸ ਮਾਈਟ ਲੂਜ਼ ਓਵਰ 2 ਮਿਲੀਅਨ ਕਸਟਮਰਸ ਇਨ ਕਮਿੰਗ ਮੰਥਸ ਸਪੈਸ਼ਲੀ ਜਦੋਂ ਉਹਨਾਂ ਨੇ ਲੋਕਾਂ ਨੇ ਜਦੋਂ ਐਨਲਿਸਟ ਨੇ ਉਹਨਾਂ ਨੇ ਨੈਟਫਲਿਕਸ ਦੇ ਵਿੱਚ somebody share their strategy ਕਿ they looking towards advertisement। ਜੇ ਉਹਨਾਂ ਨੇ ਐਡਵਰਟਾਈਜ਼ਮੈਂਟ ਇੰਡਸਟਰੀ ਵੱਲ ਦੇਖਿਆ ਨੈਟਫਲਿਕਸ ਵਾਲਿਆਂ ਨੇ then they will be losing hundreds of millions of customers definitely। that will affect them massively ਕਿਉਂਕਿ ਅਸੀਂ ਪ੍ਰਾਈਵੇਟ ਸਬਸਕ੍ਰਿਪਸ਼ਨਾਂ ਤਾਂ ਹੀ ਪੇ ਕਰਦੇ ਹਾਂ ਕਿ ਅਸੀਂ ਐਡਵਰਟਾਈਜ਼ਮੈਂਟਸ ਨਹੀਂ ਦੇਖਣੀ ਚਾਹੁੰਦੇ। ਪਰ ਜੇ ਇਹਨਾਂ ਨੇ ਐਡਵਰਟਾਈਜ਼ਮੈਂਟ ਸ਼ੁਰੂ ਕਰਤੀਆਂ ਪ੍ਰਾਈਵੇਟ ਸਬਸਕ੍ਰਿਪਸ਼ਨ ਦੇ ਉੱਤੇ ਵੀ then people will have no choice to go to the platform which one doesn't offer the advertisement। Shiba Inu, obviously, ਜਿੰਨੀ ਵੀ crypto ਆ it will get a momentum as market get momentum। ਤੇ ਹਲੇ at the moment I think next week is bigger to watch ਕਿਉਂਕਿ ਜਿਹੜੇ tech earnings ਵਧੀਆ ਆਈਆਂ ਉਹਦੇ ਨਾਲ ਬਿਟਕੋਇਨ ਵੀ ਵਧੀਆ ਮੂਵ ਹੁੰਦਾ ਸੀ। ਬਿਟਕੋਇਨ ਮੂਵ ਹੋਇਆ ਤਾਂ all the other cryptos will move good as well। So Shiba Inu, Doge, everything is connected next week। depend ਕਰਦਾ ਕਿ tech under ਜਿਹੜਾ ਆ ਕਿੱਦਾਂ perform ਕਰਦਾ, tech company ਕਿੱਦਾਂ perform ਕਰਦੀਆਂ and that will show the direction to Bitcoin market as well। Cracking strategy is all wait and watch right on the spot when the earnings release। ਜਿਹੜੀਆਂ you can do scalping few hours before, a few days before। ਜਿਹੜੀਆਂ ਗੁੱਡ ਕੰਪਨੀਆਂ ਆ ਉਹਨਾਂ ਦੀਆਂ ਕਿਉਂਕਿ ਬਹੁਤ ਸਾਰਿਆਂ ਨੂੰ ਜ਼ਿਆਦਾ ਪ੍ਰੋਬਲਮ ਇਹ ਆਉਂਦੀ ਹੈ ਕਿ ਚਾਹੇ ਅਰਨਿੰਗਸ ਵਧੀਆ ਵੀ ਹੁੰਦੀਆਂ ਬਹੁਤ ਸਾਰੀਆਂ ਕੰਪਨੀਆਂ ਦਾ ਜਿਹੜਾ ਫਿਊਚਰ ਗਰੋਥ ਆ ਉਹਨਾਂ ਦੇ ਡਾਊਟ ਦੇ ਕਰਕੇ ਸਟਾਕ ਕਾਫੀ ਕ੍ਰੈਸ਼ ਹੋ ਰਿਹਾ। ਸੋ ਮੇਰੀ ਜਿਹੜੀ ਸਾਰਿਆਂ ਨੂੰ ਵੱਡੀ ਵਰੀ ਆ ਹੁਣ ਇਹ ਆ ਕਿ ਐਮਾਜ਼ਨ ਹੋ ਗਿਆ, ਅਲੀਬਾਬਾ ਹੋ ਗਿਆ ਜਾਂ ਜਿੰਨੀਆਂ ਵੀ ਈ-ਕਮਰਸ ਕੰਪਨੀਆਂ ਆ ਦੇ ਮਾਈਟ ਬੀ ਸਫਰਿੰਗ ਫॉर ਲੌਂਗ ਟਰਮ। ਸਿੰਪਲ ਰੀਜ਼ਨ ਇਸ ਕਿ ਜਿੱਦਾਂ ਹੁਣ ਸਾਰੇ ਜ਼ਿਆਦਾ ਐਨਲਿਸਟ ਜਿਹੜੇ ਇਹ ਪ੍ਰੈਡਿਕਟ ਕਰ ਰਿਹਾ ਕਿ ਯੂਕੇ ਦੇ ਵਿੱਚ ਜਿੱਦਾਂ ਪ੍ਰੈਡਿਕਟ ਕੀਤਾ ਜਾ ਰਿਹਾ ਕਿ ਰਿਸੈਸ਼ਨ ਦੀ ਨੂੰ ਕੋਈ ਰੋਕ ਨਹੀਂ ਸਕਦਾ ਹੁਣ ਰਿਸੈਸ਼ਨ ਆਏਗਾ। ਤੇ ਅਮਰੀਕਾ ਦੇ ਵਿੱਚ ਵੀ ਹੋ ਸਕਦਾ ਆ, ਯੂਰਪ ਦੇ ਵਿੱਚ ਵੀ ਰਿਸੈਸ਼ਨ ਹੋ ਸਕਦਾ ਕਿ ਜੇ ਹਿਸਾਬ ਨਾਲ ਵਾਰ ਚੱਲ ਰਹੀ ਹੈ ਤੇ ਸਾਰੀ ਲੋਕਲ ਇਕਨੋਮੀ ਇਫੈਕਟ ਹੋ ਰਹੀ ਆ। ਸੋ ਇਹ ਜਿਹੜੀ ਰਿਸੈਸ਼ਨ ਆ ਰਿਸੈਸ਼ਨ ਦੇ ਵਿੱਚ ਇਹ ਹੁੰਦਾ ਕਿ ਲੋਕਾਂ ਦੀ ਬਾਇੰਗ ਪਾਵਰ ਬਹੁਤ ਘਟ ਜਾਂਦੀ ਆ। ਇਨਫਲੇਸ਼ਨ ਆਲਰੇਡੀ ਬਹੁਤ ਜ਼ਿਆਦਾ ਹਾਈ ਹੋਈ ਆ। ਸੋ ਇਸ ਕਰਕੇ ਜਦੋਂ ਬਾਇੰਗ ਪਾਵਰ ਘਟਦੀ ਆ ਤਾਂ ਸਾਰਿਆਂ ਨੂੰ ਜ਼ਿਆਦਾ ਵੱਡਾ ਜਿਹੜਾ ਹਿੱਟ ਆ ਉਹ ਈ-ਕਮਰਸ ਕੰਪਨੀਆਂ ਨੂੰ ਹੀ ਲੱਗਦਾ ਆ। ਸਪੈਸ਼ਲੀ ਜਿਹੜੀਆਂ ਕੰਪਨੀਆਂ ਜਿੱਦਾਂ ਵੱਡੀ
ਚੀਜ਼ਾਂ ਬਣਾਉਂਦੀਆਂ ਨੇ, ਜਿੱਦਾਂ ਫਰਨੀਚਰ ਹੋ ਗਈਆਂ, ਵੇਫੇਅਰ ਹੋ ਗਿਆ। ਸੋ ਨੈਕਸਟ ਵੀਕ ਕੀਪ ਐਨ ਆਈ ਔਨ ਵੇਫੇਅਰ ਐਜ਼ ਵੈਲ, ਕਿ ਜੇ ਤੁਸੀਂ ਪ੍ਰੋਫਿਟ ਜਾਂ ਇਟ ਮਾਈਟ ਬੀ ਗੁੱਡ ਟੂ ਸੈਲ ਦੋ ਸਟਾਕ, ਜਾਂ ਕੀਪ ਐਨ ਆਈ ਔਨ ਦੋ ਸਟਾਕਸ ਜਿਹੜੇ ਵੱਡੀਆਂ ਪ੍ਰੋਡਕਟਸ ਵੇਚਦੇ ਆ, ਕਿਉਂਕਿ ਇਹ ਜਿਹੜੇ ਵੱਡੇ ਪ੍ਰੋਡਕਟਸ ਹੁੰਦੇ ਆ ਸਾਰਿਆਂ ਨਾਲੋਂ ਜ਼ਿਆਦਾ ਹਿੱਟ ਹੁੰਦੇ ਆ, ਸਪੈਸ਼ਲੀ ਜਦੋਂ ਰਿਸੈਸ਼ਨ ਦੀ ਨਿਊਜ਼ ਆਉਂਦੀ ਹੈ, ਜਾਂ ਕੋਈ ਵੀ ਕੰਟਰੀ ਦੀ ਇਕੋਨਮੀ ਸਟਰਗਲ ਕਰਦੀ ਹੈ, ਜਾਂ ਉੱਥੇ ਲੋਕੀ ਸਟਰਗਲ ਕਰਦੇ ਆ ਪੇ ਗਰੋਥ ਦੇ ਵਿੱਚ। ਤੇ I think UK and Europe is going to face one of the biggest pay gaps at the moment. ਤੇ America will be one of them as well soon. So recession ਜਿਹੜਾ ਆ, it can scare people away very quickly. It can still crash up more. It depend ਕਰਦਾ ਕਿ ਹੁਣ ਮੋਰਲੇ ਵੀਕ ਟੈਕ ਅਰਨਿੰਗਸ ਕਿੱਦਾਂ ਦੀਆਂ ਆਉਣੀਆਂ ਆ। So it's all depend on. Neo, as I said before ਕਿੰਨੀ ਵਾਰ, ਕਿ Neo is a good stock to hold. ਜੇ ਡਾਊਨ ਵੀ ਜਾਂਦਾ ਆ, ਬਾਏ ਮੋਰ। ਪਰ ਇਹ ਆ ਕਿ no EV company will give you better growth than Tesla this year. ਸਿਰਫ ਟੈਸਲਾ ਤੋਂ ਇਲਾਵਾ ਮੈਨੂੰ ਹੋਰ ਕਿਸੇ ਈਵੀ ਕੰਪਨੀ ਤੋਂ ਗਰੋਥ ਦੀ ਉਮੀਦ ਨਹੀਂ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਆ ਟੈਸਲਾ ਵਾਂਗੂ ਨਹੀਂ ਹੈਗੀਆਂ। ਈਵਨ not even one single company is comparing to Tesla producing the vehicles like Tesla doing. Even ਜਿੱਦਾਂ ਹੁਣ ਜਨਰਲ Volkswagen ਹੈ ਜਾਂ ਜਨਰਲ ਮੋਟਰਸ ਹੈ, ਕੋਈ ਵੀ ਆ, ਉਹ ਹਲੇ ਤੱਕ ਵੀ ਉਹਨਾਂ ਦੇ ਕੋਲ ਇੰਨੀ ਕੈਪੈਸਿਟੀ ਨਹੀਂ ਆਈ ਕਿ ਉਹ ਇਲੈਕਟ੍ਰਿਕ ਕਾਰਾਂ ਨੂੰ ਟੈਸਲਾ ਦੇ ਲੈਵਲ ਦੇ ਉੱਤੇ ਪ੍ਰੋਡਿਊਸ ਕਰ ਸਕਣ। ਸੋ ਇਸ ਕਰਕੇ Tesla is biggest changer in a market changer in EV stock. But normally average, as I said start of the year as well, कि इस साल EV stock struggle करेगा. So you can buy it, you can take advantage, buy low, ਤੇ ਪਰ ਇਹ ਤੁਹਾਨੂੰ ਇਸ ਸਾਲ ਹੋਲਡ ਹੀ ਕਰਕੇ ਰੱਖਣਾ ਪੈਣਾ, and then you know take it from there. AMD, Google, all these it all depend on really ਇਹਨਾਂ ਦੀ earnings ਦੇ ਉੱਤੇ ਇਸ ਵੀਕ ਹੈ। ਸੋ AMD ਦੀ I think next week ਹੈ if I'm not wrong। ਤੇ ਇਹਨਾਂ ਦੀ earnings ਤੇ ਡਿਪੈਂਡ ਆ, ਕਿਉਂਕਿ I think ਜਿੱਥੇ ਤੱਕ ਮੈਨੂੰ ਲੱਗਦਾ ਕਿ semiconductor companies will struggle as well for a bit now, ਕਿਉਂਕਿ obviously ਉਨੀ production ਨਹੀਂ ਹੋ ਰਹੀ, they all struggling with the staff, they all struggling with the development, so raw material ਦੇ ਵਿੱਚ struggle ਹੋ ਰਹੀ ਆ। So there is a big huge struggle with all these, so that's something to really to keep an eye on. Rolls-Royce long term as well. Rolls-Royce obviously long term stock, yeah. Microsoft continuously performing well. Microsoft, Google, ਇਹ ਕੰਪਨੀ ਜਿਹੜੀਆਂ ਕੰਟੀਨਿਊਸਲੀ ਬਹੁਤ ਵਧੀਆ ਪਰਫਾਰਮ ਕਰ ਰਹੀਆਂ। ਟੈਸਲਾ ਹੋ ਗਈ। ਸੋ ਈਵਨ ਦੋ all the world markets are struggling, ਪਰ Microsoft, Google, Tesla, Apple, they all continuously giving a good performance in terms of business wise or market share and everything. So ਇਸ ਕਰਕੇ ਇਹ long term ਦਾ good ਹੈਗੇ ਹੀ ਆ। they better than bank. ਸੋ ਜੇ ਤੁਸੀਂ ਬੈਂਕ 'ਚ ਪੈਸਾ ਰੱਖਦੇ ਆ, ਜਾਂ you invest money into Apple, Microsoft, these kind of Tesla, Google, ਇਹਨਾਂ ਦੇ ਸਟਾਕ 'ਚ, ਤਾਂ you get a better return definitely, and long term yes, these companies are one of the most secure investments ਮੰਨੀਆਂ ਗਈਆਂ ਇਹ ਕੰਪਨੀਆਂ। Sorry, I don't know how to help with that. Here are other things you can try. ਚੁੱਪ ਕਰ ਜਾ, ਬੋਲੀ ਜਾਂਦੀ ਹੈ। ਤਾਂ ਦੂਜਾ if you want to join Legacy, it depend ਕਰਦਾ ਕਿ ਤੁਸੀਂ ਕਿਹੜੀ ਕੰਟਰੀ ਚੋਂ ਆ। ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੇਰੇ ਤੇ ਮੈਸੇਜ ਭੇਜ ਸਕਦੇ ਆ, your name, your country, your telephone number and your email address, ਤੇ then you can join it. I can pass it over to the Legacy. Arrival is good. Arrival basically is been given a name, Tesla of UK. ਮੈਂ ਅੱਜ ਹੀ ਰਿਪੋਰਟ ਪੜ੍ਹਦਾ ਸੀ ਰਾਈਵਲ ਦੇ ਉੱਤੇ ਕਿ ਇਹਨਾਂ ਦੀਆਂ ਜਿਹੜੀਆਂ ਬੱਸਾਂ ਦੇ ਓਬਵੀਅਸਲੀ ਟ੍ਰਾਇਲ ਤਾਂ ਚੱਲਦੇ ਪਏ ਆ ਸਰਟੀਫਿਕੇਸ਼ਨ ਦੇ ਲਈ, ਤੇ ਬੈਨਾਂ ਦੀ ਪ੍ਰੋਡਕਸ਼ਨ ਵੀ ਗੈਟਿੰਗ ਰੈਡੀ ਐਸ ਵੈਲ। ਤੇ ਸਪੈਸ਼ਲੀ ਇਹਨਾਂ ਜਿਹੜਾ ਫੀਚਰ ਆ ਮਾਈਕਰੋ ਫੈਕਟਰੀਜ਼, ਸੋ ਇਟਸ ਵਰਕਿੰਗ ਕੁਆਇਟ ਇਨ ਫੇਵਰ ਆਫ ਦਿਸ ਕੰਪਨੀ। ਤੇ ਲੌਂਗ ਟਰਮ ਅਰਾਈਵਲ ਦਾ ਸਟਾਕ ਇਜ਼ ਦ ਬੈਸਟ ਸਟਾਕ ਟੂ ਬੀ ਓਨੈਸਟ ਟੂ ਹੋਲਡ, ਐਂਡ ਇਟ ਵਿਲ ਡੈਫੀਨਿਟਲੀ ਪ੍ਰੋਵਾਈਡ ਅ ਗੁੱਡ ਸਟਾਕ। ਜਿੰਨਾ ਵੀ EV ਸਟਾਕ ਆ 1-2 ਸਾਲ you have to hold it to get a good returns out of them.
You can do forex trade. Obviously, ਮੈਨੂੰ ਹੁਣ ਇਹ ਨਹੀਂ ਪਤਾ ਕਿ ਇੰਡੀਵਿਜੂਅਲ ਕੰਟਰੀ ਦੀ ਸਟ੍ਰੈਟਜੀ ਕੀ ਆ, ਪਰ you can send me your name, email, and your name, email, mobile number, and your country to my Instagram message. ਮੇਰਾ ਜਿਹੜਾ Instagram ਦਾ ਨਾਮ ਆ it's same as my username, ਮੇਰੇ YouTube ਦਾ ਤੇ ਮੇਰੇ TikTok ਦਾ, ਤੇ at the moment you can just send me a message on Instagram, then I'll pass it to the legacy. Coin, at the moment, I think coin, there is nothing much I can talk about. ਇਸ week we will see the direction of Tech 100 ਤੇ ਉਹਦੇ ਨਾਲ ਹੀ crypto market ਦੀ ਵੀ direction ਤੈਅ ਹੋਊਗੀ. So we see how market is reacting with all these earnings. It's definitely Lucid is a good stock for long term. ਜਿੱਦਾਂ ਮੈਂ ਕਿਹਾ ਕਿ ਜਿੰਨੀਆਂ ਵੀ EV ਕੰਪਨੀਆਂ ਇਹ good term, long term stock ਆ, ਇਹ ਤਾਂ ਇਦਾਂ ਹੈ ਕਿ ਇਹਦੇ ਚ ਉਹੀ ਪੈਸਾ ਇਨਵੈਸਟ ਕਰੋ ਜਿਹੜਾ ਤੁਹਾਨੂੰ 2-3 ਸਾਲ ਨਹੀਂ ਚਾਹੀਦਾ, ਤੇ ਉਹ ਸਾਰਾ ਇਨਵੈਸਟ ਕਰਕੇ just wait and watch these companies what they're doing. ਤੇ ਉਹ ਤੋਂ ਇਲਾਵਾ ਜਿਹੜੀ ਮੈਂ ਓਬਵੀਅਸਲੀ ਕਾਫੀ ਲੋਕੀ ਸਵਾਲ ਪੁੱਛਦੇ ਕਿ ਜਿਹੜੀ ਟੈਕਨੀਕਲ ਟ੍ਰੇਨਿੰਗ ਹੈ, ਨੈਕਸਟ ਟ੍ਰੇਡਿੰਗ ਦੀ ਆਪਾਂ ਕਦੋਂ ਸ਼ੁਰੂ ਕਰਨੀ ਹੈ. ਸੋ ਆਮ ਪ੍ਰਪੇਅਰਿੰਗ ਆਲ ਦੋਜ਼ ਮਟੀਰੀਅਲਸ. ਸੋ ਆਮ ਐਕਸਪੈਕਟਿੰਗ ਫਸਟ ਵੀਕ ਆਫ ਮਈ ਆਪਾਂ ਸਟਾਰਟ ਕਰ ਦੇਣੀ ਆ, ਮੇਬੀ ਈਵਨ ਬਿਫੋਰ ਮਈ ਸਟਾਰਟਸ. ਟੈਕਨੀਕਲ ਜਿੰਨੇ ਵੀ ਇੰਡੀਕੇਟਰਸ ਆ ਜਾਂ ਟੈਕਨੀਕਲ ਹਾਊ ਟੂ ਰੀਡ ਚਾਰਟਸ ਐਂਡ ਐਵਰੀਥਿੰਗ, ਤੇ ਉਹ ਸਾਰੇ ਹੀ ਆਪਾਂ ਮਈ ਤੋਂ ਸਟਾਰਟ ਕਰ ਦੇਣੀ ਆ. ਤੇ I will be sharing in a group ਜਿੰਨਾ ਵੀ ਜੋ ਵੀ further ਆਪਾਂ ਕਰਨਾ ਆ ਉਹਨੂੰ ਕਿੱਦਾਂ ਕਰਨਾ ਆ. I will be carry on sharing in a group, so I'll keep updating you guys regarding ਜਿਹੜਾ ਮੈਂ ਕਿਹਾ ਸੀ group divide ਕਰਨ ਦਾ. ਉਹ ਹਾਲੇ I only had the idea in terms of ਕਿਉਂਕਿ different level ਦੇ ਲੋਕੀ ਆ, ਸਾਰੇ trading ਕਰਦੇ. there are starters ਜਿਹੜੇ start ਕਰਦੇ ਆ ਹਲੇ, ਤੇ there are people ਜਿਹੜੇ ਐਕਸਪੀਰੀਅੰਸਡ ਆ ਜਾਂ ਜਿਨ੍ਹਾਂ ਨੇ ਹੈਵੀਲੀ ਇਨਵੈਸਟ ਕੀਤਾ ਹੋਇਆ ਟ੍ਰੇਡਿੰਗ ਦੇ ਵਿੱਚ. ਸੋ ਇਟਸ ਨੋਟ ਫੇਅਰ ਵਿਦ ਦ ਪੀਪਲ ਹੂ ਇਨਵੈਸਟ ਅ ਲੋਟ ਮੋਰ ਮਨੀ, ਤੇ ਉਹ ਵੀ ਉਹਨਾਂ ਨੂੰ ਵੀ ਫਿਰ ਸਾਰੇ ਉਹ ਦੂਜੇ ਮੈਸੇਜਾਂ ਦੇ ਵਿੱਚ ਲਾਸ ਕਰ ਜਾਂਦੇ, ਕਿਉਂਕਿ ਜਦੋਂ ਕੋਈ 200-250 ਪਾਉਂਡ ਵਾਲਾ ਜਾਂ 500 ਪਾਉਂਡ ਅਕਾਊਂਟ ਵਾਲਾ ਬੰਦਾ ਇੱਕ ਟ੍ਰੇਡ ਲਾਸ ਕਰ ਦਿੰਦਾ, ਉਹ ਸਾਰੇ ਰੌਲਾ ਪਾਉਣ ਲੱਗ ਪੈਂਦਾ ਕਿ ਮੈਂ ਲਾਸ ਕਰ ਗਿਆ, ਜਦ ਕਿ ਉਹ ਜੇ 10 ਟ੍ਰੇਡ ਵਿਨ ਕੀਤੇ ਹੁੰਦੇ ਉਹਨਾਂ ਨੇ ਉਹ ਰੌਲਾ ਨਹੀਂ ਪਾਉਣਾ, ਪਰ ਉਹ ਜੇ ਇੱਕ ਲਾਸ ਕਰ ਜਾਂਦਾ ਉਹ ਸਾਰੇ ਰੌਲਾ ਪਾਉਣ ਲੱਗ ਪੈਂਦੇ. ਉਹ ਦੈਨ ਉਹ ਜਿਹੜੇ ਫਿਰ ਜਿਨ੍ਹਾਂ ਨੇ ਜ਼ਿਆਦਾ ਇਨਵੈਸਟਮੈਂਟ ਕੀਤੀ ਹੁੰਦੀ ਉਹ ਡਰ ਜਾਂਦੇ ਕਿ ਇਹ ਕੀ ਹੋ ਰਿਹਾ ਹੈ, ਕਿ ਬਾਏ ਦੇ ਸੇਇੰਗ ਦੇ ਲਾਸ, ਕਿ ਮੇਰਾ ਤਾਂ ਹਲੇ ਬੰਦ ਵੀ ਨਹੀਂ ਹੋਇਆ. ਤਾਂ ਸੋ ਇਸ ਕਰਕੇ ਆਮ ਜਸਟ ਥਿੰਕਿੰਗ ਟੂ ਕ੍ਰੀਏਟ 3 ਡਿਫਰੈਂਟ ਗਰੁੱਪਸ ਕਿ ਇਨਵੈਸਟਮੈਂਟ ਲੈਵਲ ਦੇ ਹਿਸਾਬ ਨਾਲ. ਸੋ ਉਹਦੇ ਹਿਸਾਬ ਨਾਲ ਹੀ ਮੇਬੀ ਆਈ ਕੈਨ ਕ੍ਰੀਏਟ ਸਮਾਲ ਸਿਗਨਲਸ, ਥੋੜੇ TP ਦੇ ਨਾਲ, ਥੋੜੇ ਸਟਾਪ ਲਾਸ ਦੇ ਨਾਲ. ਤੇ ਜਿਹੜੇ ਵੱਡੇ ਟ੍ਰੇਡਸ ਆ, ਓਬਵੀਅਸਲੀ ਜਿਹੜੇ ਵੱਡੇ ਇਨਵੈਸਟਮੈਂਟ ਅਕਾਊਂਟਸ ਆ, ਉਹਨਾਂ ਲਈ ਡਿਫਰੈਂਟ ਅਕਾਊਂਟ, ਤਾਂ ਕਿ ਉਹਨਾਂ ਨੂੰ ਡਿਫਰੈਂਟ ਤਰੀਕੇ ਨਾਲ. ਦੈਟਸ ਨੋਟ, ਆਮ ਨੋਟ ਗੋਇੰਗ ਟੂ ਡੂ ਦੈਟ. ਮੈਂ ਆਪ ਨਹੀਂ ਉਹ ਕਰਨਾ, ਕਿਉਂਕਿ ਮਾਰਟਿਨ ਨੂੰ ਪਤਾ ਕਿ ਕਿਹਨੇ ਕਿੰਨਾ ਇਨਵੈਸਟ ਕੀਤਾ ਆ. ਸੋ ਆਮ ਗੋਨਾ ਕ੍ਰੀਏਟ ਦ accounts and I'm gonna ask Martin to add people according to those requirements ਜਿਹੜੀਆਂ ਆ, ਤਾਂ ਕਿ ਜਿਹੜੇ ਫਿਰ ਜਿਹੜਾ ਮੇਨ ਗਰੁੱਪ ਹੈ ਇਹ ਬੰਦ ਕਰ ਦੇਣਾ ਆ. ਤਾਂ ਕਿ ਜਿਹੜਾ ਫਿਰ, ਕਿਉਂਕਿ ਲੋਕੀ ਕਾਫੀ ਇਨਐਕਸਪੀਰੀਅੰਸਡ ਆ, they don't know how to deal with the mindset, how to work on their mindset. ਸੋ ਕਈ ਵਾਰ ਏਦਾਂ ਹੁੰਦਾ ਕਿ ਗੱਲ ਕੋਈ ਵੀ ਨਹੀਂ ਹੁੰਦੀ, ਪਰ ਰੌਲਾ ਉਹ ਪਹਿਲੇ ਪੈਣ ਲੱਗ ਪੈਂਦਾ, ਜਾਂ ਉਹ ਫਿਰ ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਲੋਕੀ ਵਧੀਆ ਰਿਜ਼ਲਟਸ ਆਉਂਦੇ ਆ, ਜਾਂ ਹੋਰ ਉਹ they don't like extra messages in the group, ਉਹ ਪਰੇਸ਼ਾਨ ਜਿਹਾ ਹੋ ਜਾਂਦੇ ਕਿ ਭਾਜੀ ਉਹ 'ਚ ਤਾਂ ਬਿਨਾਂ ਗੱਲ ਤੋਂ ਮੈਸੇਜ ਆਉਂਦੇ ਨੇ, ਸਾਡੇ ਤੋਂ ਤੁਹਾਡਾ ਮੈਸੇਜ ਵੀ ਨਹੀਂ ਪੜ੍ਹ ਹੁੰਦਾ. ਸੋ that's why I decided to keep 3 different groups. ਜਿੰਨਾ ਵੀ ਇੱਕ ਤਾਂ up to I did add it into the Telegram group this morning. ਸੋ ਗਰੁੱਪ ਬਣਾ ਕੇ ਫਿਰ ਉਹਨਾਂ ਨੂੰ ਉਹਦੇ ਲੈਵਲ ਦੀ ਟ੍ਰੇਨਿੰਗ, ਉਹਦੇ ਲੈਵਲ ਦੀਆਂ ਵੀਡੀਓਸ, ਉਸ ਲੈਵਲ ਦੇ ਸਿਗਨਲਸ ਭੇਜ ਸਕਦੇ ਹਾਂ. ਸੋ ਉਹਦੇ ਨਾਲ ਇਹ ਹੋਊਗਾ ਕਿ long term we can work according to steps. ਸੋ ਕੌਣ ਕਿੰਨਾ ਇਨਵੈਸਟ ਕਰ ਰਿਹਾ ਹੈ, ਜਾਂ ਕੌਣ ਕਿੱਦਾਂ ਆਪਣੀ ਆਪਣੀ ਕਿੱਦਾਂ ਦੀ ਸਟ੍ਰੈਟਜੀ ਹੈ, ਜਾਂ ਉਹਦੀ ਨੌਲੇਜ ਕਿੱਦਾਂ ਆ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ. ਸੋ ਇੱਕ ਗਰੁੱਪ ਬਟ ਆਮ ਥਿੰਕਿੰਗ ਇਸ ਕਿ ਜਿਨ੍ਹਾਂ ਨੇ ਵੀ ਅਪ ਟੂ 5000 ਇਨਵੈਸਟ ਕੀਤਾ ਹੈ, ਇੱਕ ਗਰੁੱਪ ਉਹਨਾਂ ਲਈ ਮੈਕਸਿਮਮ 5000 ਤੱਕ, ਤੇ ਚਾਹੇ ਉਹ 'ਚ 100 ਵਾਲਾ ਹੋਵੇ, 250 ਵਾਲਾ, 500 ਵਾਲਾ, 1000 ਵਾਲਾ. ਤੇ ਇੱਕ ਗਰੁੱਪ ਜਿਹੜਾ 500 ਤੋਂ 25000 ਵਾਲਾ, ਤੇ ਜਿਹੜਾ ਤੀਜਾ ਗਰੁੱਪ ਆ ਉਹ ਐਨੀਬਡੀ ਹੂਜ਼ ਅਬਵ 25K. ਸੋ ਐਟਲੀਸਟ ਫਿਰ ਉਹ ਮਾਰਟਿਨ ਨੂੰ ਈਜ਼ੀ ਹੋਊਗਾ ਸਪੋਰਟ ਪ੍ਰੋਵਾਈਡ ਕਰਨਾ ਉਹਨਾਂ ਲੋਕਾਂ ਲਈ, ਕਿਉਂਕਿ
ਪਹਿਲਾਂ ਤਾਂ ਓਬਵੀਅਸਲੀ ਹੀ ਵਾਸ ਟ੍ਰਾਈਂਗ ਟੂ ਹੈਲਪ ਮੀ, ਪਰ ਹੁਣ ਉਹ ਦੇਖ ਕੇ ਗਰੁੱਪ ਦਾ ਹਾਲ ਉਹ ਵੀ ਕਈ ਵਾਰ ਗਿਵ ਅਪ ਕਰ ਜਾਂਦਾ ਕਿ ਪੀਪਲ ਨੋ ਅੰਡਰਸਟੈਂਡਿੰਗ, ਪੀਪਲ ਡੋਂਟ ਹੈਵ ਰਾਈਟ ਮਾਈਂਡਸੈਟ। ਤਾਂ ਉਸ ਕਰਕੇ ਸੋ ਹੀ ਵਾਂਟ ਟੂ ਓਨਲੀ ਲੁੱਕ ਆਫਟਰ ਜਿਹੜੇ ਉਹਦੇ ਵੱਡੇ ਕਲਾਇੰਟ ਆ। ਸੋ ਦੈਟਸ ਇਟ। I will create the group soon. ਮੈਂ ਛੇਤੀ ਬਣਾ ਦੇਣੇ ਆ। ਸੋ I need to speak to Martin, ਕਿਉਂਕਿ ਮਾਰਟਿਨ ਨੂੰ ਕਰਨਾ ਪੈਣਾ ਆ। ਉਹਨੇ ਜਿੰਨਿਆਂ ਦੇ ਵੀ ਅਕਾਊਂਟ ਜਿਹੜੇ ਵੀ ਉਹਨਾਂ ਟ੍ਰੇਡਿੰਗ ਕਰਦੇ ਆ ਲੈਗਸੀ ਦੇ ਨਾਲ, ਤਾਂ he will look at those accounts and add them accordingly. ਉਹ ਕਾਫੀ ਵੱਡਾ ਕੰਮ ਹੋਣਾ। ਸੋ I don't like to put pressure on him. ਸੋ ਅਸੀਂ ਕਿਦੋਂ ਵੀ ਬਣ ਸਕਦਾ ਆ। Yes, I am full time trader. ਮਾਰਟਿਨ ਇਹ ਜਿਹੜਾ ਮੁੰਡਾ ਆਪਣੇ ਮੇਰਾ ਪੁਰਾਣਾ ਅਕਾਊਂਟ ਮੈਨੇਜਰ ਆ ਜਿਹੜਾ ਲੈਗਸੀ ਦੇ ਵਿੱਚ ਕੰਮ ਕਰਦਾ ਆ। ਸੋ ਮਾਰਟਿਨ ਤੋਂ ਹੀ ਮੈਂ ਟ੍ਰੇਡਿੰਗ ਸਿੱਖੀ ਆ। ਸੋ ਹੀ ਇਜ਼ ਹੈਲਪਿੰਗ ਮੀ ਆਊਟ ਵਿਦ ਆਲ ਦ ਗਰੁੱਪਸ ਐਂਡ ਐਵਰੀਥਿੰਗ, just giving kind of setups, what's happening in the market, helping everybody set up the accounts and everything. So that's why. So otherwise ਮੇਰੇ ਇਕੱਲੇ ਦੇ ਬਸ ਦੀ ਗੱਲ ਨਹੀਂ ਹੈਗੀ। It's very hard to deal with the people. ਜਿਹੜੇ ਲੋਕੀ ਨਹੀਂ ਲੈਗਸੀ ਯੂਜ਼ ਕਰਦੇ they will stay in this group because you can still get all the help, ਜਿਹੜੀ ਵੀ ਜਿੱਦਾਂ ਵੀ ਹੈਗੀ ਆ। ਪਰ ਉਹ ਸਿਰਫ ਉਹ ਮਾਰਟਿਨ ਦਾ ਆਈਡੀਆ ਆ। ਉਹ ਕਿਉਂਕਿ ਮਾਰਟਿਨ ਚਾਹੁੰਦਾ ਆ ਕਿ ਮੈਂ ਜਿਹੜੇ ਓਬਵੀਅਸਲੀ ਜਿਹੜੀ ਕੰਪਨੀ ਨਾਲ ਉਹਦੀ ਨਾਲ ਟ੍ਰੇਡ ਕਰਦੇ ਆ ਲੋਕੀ, he want to provide right support, ਤੇ he don't like everybody getting the same message or everybody getting the same kind of information. ਉਹਦੇ ਹਿਸਾਬ ਨਾਲ ਜਿਹੜੇ ਲੋਕਾਂ ਦੀ ਲੈਵਲ ਆਫ ਇਨਵੈਸਟਮੈਂਟ ਹੈ ਉਹਨਾਂ ਨੂੰ ਉਸ ਹਿਸਾਬ ਨਾਲ ਇਨਫੋਰਮੇਸ਼ਨ ਮਿਲਣੀ ਚਾਹੀਦੀ ਆ। ਸੋ ਆਮ ਗੋਨਾ ਸਪੀਕ ਟੂ ਹਿਮ ਟੁਮਾਰੋ ਟੂ ਹਾਊ ਦਿਸ ਇਜ਼ ਗੋਨਾ ਵਰਕ। ਤੇ ਯਾ ਹਾਂਜੀ, ਸਹੀ ਗੱਲ ਆ। ਬਹੁਤ ਸਾਰੇ ਲੋਕੀ ਦ ਪ੍ਰੋਬਲਮ ਇਜ਼ ਕਿ ਕਈ ਵਾਰ ਏਦਾਂ ਹੁੰਦਾ ਕਿ ਤੁਸੀਂ 10 ਸਿਗਨਲ ਤੁਸੀਂ 10 ਟ੍ਰੇਡ ਕੀਤੇ ਆ, ਉਹਨਾਂ 'ਚ ਤੁਹਾਡੇ 8 ਟ੍ਰੇਡ ਵਿਨ ਹੋ ਗਏ ਆ, 2 ਟ੍ਰੇਡ ਲੂਜ਼ ਹੋ ਗਏ ਆ। ਦੇਅਰ ਮਾਈਂਡ ਵਿਲ ਬੀ ਫੋਕਸਡ ਔਨ ਦੋਜ਼ 2 ਲੋਸਟ ਟ੍ਰੇਡਸ। ਦੇ ਵਿਲ ਨੈਵਰ ਫੋਕਸ ਔਨ ਦੋਜ਼ 8 ਵਿਨਿੰਗ ਟ੍ਰੇਡਸ। ਤੇ ਇਹ ਬਹੁਤ ਕਾਮਨ ਮੈਂਟੈਲਿਟੀ ਆ। ਇਟਸ ਨੋਟ ਕਿਸੇ ਦੀ ਫਾਲਟ ਨਹੀਂ ਹੈਗੀ। ਇਹ ਕਾਮਨ ਮੈਂਟੈਲਿਟੀ ਆ, ਨਾਟ ਜਸਟ ਪੰਜਾਬੀਆਂ ਦੀ, ਆਮ ਵੀ ਲੋਕੀ ਜਿਹੜੇ ਆ ਸਾਰੇ ਹੀ ਇਹੀ ਚਾਹੁੰਦੇ ਕਿ ਅਸੀਂ ਆਲ ਦਾ ਟਾਈਮ ਵਿਨ ਕਰੀ ਜਾਈਏ। ਪਰ ਟ੍ਰੇਡਿੰਗ ਦੇ ਵਿੱਚ ਤੁਹਾਨੂੰ ਇਹ ਮਾਈਂਡਸੈਟ ਪਹਿਲਾਂ ਕਰੈਕਟ ਕਰਨਾ ਪੈਂਦਾ ਆ ਕਿ ਜੇ ਤੁਸੀਂ ਰੌਲਾ ਪਾਉਣਾ ਹੈ ਇੱਕ ਟ੍ਰੇਡ ਲਾਸ ਹੋਏ ਤਾਂ ਮਤਲਬ ਦੂਜੇ ਜਿਹੜੇ 8-10 ਵਿਨ ਕੀਤੇ ਆ ਉਹਨਾਂ ਦਾ ਵੀ ਓਨਾ ਹੀ ਰੌਲਾ ਪਾਓ। ਪਰ ਨਹੀਂ, ਦੈਟਸ ਦ ਪ੍ਰੋਬਲਮ। ਉੱਥੋਂ ਹੀ ਸਾਰਿਆਂ ਦੇ ਅਕਾਊਂਟ ਵਾਈਪ ਹੋ ਜਾਂਦੇ ਆ, ਸਾਰਾ ਕੁਝ ਹੋ ਜਾਂਦਾ। ਪਰ ਉਹ ਜਿਹੜੇ ਵਿਨ ਕੀਤੇ ਆ ਉਦੋਂ ਕੋਈ ਵੀ ਨਹੀਂ ਬੋਲਦਾ। ਸੋ ਯਾ ਦੈਟਸ ਅ ਬਿਟ ਆਫ ਹਾਰਡ ਟੂ ਡਾਈਜੈਸਟ, ਕਿਉਂਕਿ ਉਹ ਮਾਰਟਿਨ ਹੈ, ਉਹ ਇਜ਼ ਪ੍ਰੋਫੈਸ਼ਨਲ। ਤਾਂ ਉਹ ਕਈ ਵਾਰ ਬਹੁਤ ਕਨਫਿਊਜ਼ ਹੋ ਜਾਂਦਾ ਕਿ ਹੀ ਜਸਟ ਪੁੱਲ ਹਿਜ਼ ਹੇਅਰਸ ਕਿ ਮੈਂ ਕੀ ਕਰਾਂ, ਆਈ ਹੈਵ ਨੋ ਆਈਡੀਆ, ਕਿ ਮੈਨੂੰ ਨਹੀਂ ਸਮਝ ਲੱਗਦੀ। ਸੋ ਦੈਟਸ ਵਾਈ ਹੀ ਕੇਮ ਅਪ ਵਿਦ ਦ ਆਈਡੀਆ ਕਿ ਸੈਪਰੇਟ ਗਰੁੱਪ ਬਣਾ ਕੇ and then at least he can help me as well to build the information, help me with everything. They can just do it that way. ADA ਨਹੀਂ ਇੰਨੀ ਛੇਤੀ ਡਾਊਨ ਡੈਡ ਹੁੰਦਾ ਮਿਸਟਰ। ADA ਤਾਂ ਬਹੁਤ ਦੂਰ ਜਾਣਾ ਹਲੇ। No worries. ਕ੍ਰਿਪਟੋ ਐਜ਼ ਅ ਸੈਟ ਓਬਵੀਅਸਲੀ ਡਿਪੈਂਡ ਕਰਦਾ ਕਿ ਹੁਣ ਟੈਕ 100 ਕਿੱਦਾਂ ਪਰਫਾਰਮ ਕਰਦਾ ਆ। ਮੋਸਟਲੀ ਮੈਂ ਨੋਟਿਸ ਇਹ ਕੀਤਾ ਕਿ ਕ੍ਰਿਪਟੋ ਇਜ਼ ਕਨੈਕਟਡ ਟੂ ਟੈਕ 100 ਨਾਓ। ਸੋ ਜੇ ਟੈਕ 100 ਵਧੀਆ ਪਰਫਾਰਮ ਕਰਦਾ ਆ, ਕ੍ਰਿਪਟੋ ਡੂਇੰਗ ਬੈਟਰ। ਇੱਕ ਟੈਕ 100 ਡਾਊਨ, ਕ੍ਰਿਪਟੋ ਇਜ਼ ਡਾਊਨ। Yes, stock market is a lot different than crypto. Stock market is all based on the different companies, different ਉਹਨਾਂ ਦੀ equity, ਉਹਨਾਂ ਦੇ products, ਉਹਨਾਂ ਦੀਆਂ performance, plans, ਕੀ product ਆ market ਦੇ ਵਿੱਚ। ਤੇ ਕ੍ਰਿਪਟੋ ਜਿਹੜੀ ਆ, ਕ੍ਰਿਪਟੋ ਇਜ਼ ਆਲ ਅਬਾਊਟ ਟੈਕਨੋਲੋਜੀਕਲ ਜਿਹੜੀ ਐਡਵਾਂਟੇਜਸ ਹੁੰਦੀਆਂ, ਟੈਕਨੋਲੋਜੀਕਲ ਡਿਵੈਲਪਮੈਂਟਸ ਹੁੰਦੀਆਂ। ਕ੍ਰਿਪਟੋ ਇਜ਼ ਕੰਪਲੀਟਲੀ ਬੇਸਡ ਔਨ ਦੋਜ਼ things. I have no idea. Jasmine coin, I never heard that. Legacy ਚ open account ਕਰਨ ਲਈ obviously you need to send me your name, email, mobile number and your country
ਟੂ ਮਾਈ ਇੰਸਟਾਗ੍ਰਾਮ ਅਕਾਊਂਟ। ਸੋ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ, ਮੇਰਾ ਇੰਸਟਾਗ੍ਰਾਮ ਨੇਮ ਸੇਮ ਐਜ਼ ਦਿਸ ਵਨ, ਤੇ ਮੇਰੇ ਉਹ ਮੇਰੀ ਮੇਰੀ ਟਿਕਟੋਕ ਦੀ ਜਿਹੜੀ ਪ੍ਰੋਫਾਈਲ ਹੈ ਉੱਥੇ ਵੀ ਕਨੈਕਟਡ ਹੈ ਇੰਸਟਾਗ੍ਰਾਮ ਅਕਾਊਂਟ, ਤੇ ਮੇਰੀ ਜਿਹੜੀ ਵੈਬਸਾਈਟ ਹੈ tandadigrade.com ਉੱਥੇ ਵੀ ਟਿਕਟੋਕ ਦਾ ਤੇ ਸਾਰੇ ਮੇਰੇ ਸੋਸ਼ਲ ਮੀਡੀਆ ਦੇ ਅਕਾਊਂਟ ਐਡ ਆ। ਸੋ ਪਲੀਜ਼ ਉੱਥੇ ਬਹੁਤ ਸਾਰੇ ਡੁਪਲੀਕੇਟ ਅਕਾਊਂਟ ਹੈ ਇੰਸਟਾਗ੍ਰਾਮ ਦੇ ਉੱਤੇ ਵੀ ਤੇ ਟਿਕਟੋਕ ਦੇ ਉੱਤੇ ਵੀ। ਸੋ ਜਸਟ ਬੀ ਵੈਰੀ ਐਕਸਟਰਾ ਕੇਅਰਫੁਲ। ਆਈ ਡੂ ਵਾਂਟ ਟੂ ਟੈਲ ਯੂ ਪੀਪਲ ਕਿ ਮੈਂ ਨਾ ਕਦੀ ਕਿਸੇ ਨੂੰ ਮੈਸੇਜ ਭੇਜਦਾ ਹਾਂ, ਨਾ ਕਦੀ ਕਿਸੇ ਤੋਂ ਪੈਸੇ ਮੰਗਦਾ ਹਾਂ, ਨਾ ਕਦੀ ਕਿਸੇ ਤੋਂ ਕੋਈ ਕ੍ਰਿਪਟੋ ਦਾ ਐਡਰੈਸ ਮੰਗਿਆ ਜਾਂ ਕੁਛ ਵੀ। ਸੋ ਆਈ ਨੈਵਰ ਕੰਟੈਕਟ ਐਨੀਬਡੀ ਫਰਸਟ। ਸੋ ਜਿਹਨੇ ਵੀ ਮੈਨੂੰ ਕੰਟੈਕਟ ਕਰਨਾ, ਮੇਰਾ ਇੱਕੋ ਤਰੀਕਾ ਹੈ ਇੰਸਟਾਗ੍ਰਾਮ ਦੇ ਉੱਤੇ ਮੈਨੂੰ ਕੰਟੈਕਟ ਕਰਨ ਦਾ। ਸੋ ਜਿੰਨੇ ਵੀ ਇਹ ਫਰੋਡਸਟਰ ਆ ਮੇਰੇ ਨਾਂ ਦੇ ਉੱਤੇ ਇੰਸਟਾਗ੍ਰਾਮ ਦੇ ਅਕਾਊਂਟ ਬਣਾਇਆ ਜਾਂ ਟਿਕਟੋਕ ਦੇ ਉੱਤੇ ਅਕਾਊਂਟ ਬਣਾਇਆ, ਨੈਵਰ ਐਵਰ, ਜੇ ਉਹਨਾਂ ਤੁਹਾਨੂੰ ਮੈਸੇਜ ਆਉਂਦਾ ਵੀ ਆ, ਉਹਨਾਂ ਦਾ ਅਕਾਊਂਟ ਰਿਪੋਰਟ ਕਰਕੇ ਤੇ ਡਿਲੀਟ ਕਰ ਦਿਓ ਜਾਂ ਬਲੌਕ ਕਰ ਦਿਓ ਉਹਨਾਂ ਨੂੰ। ਹਾਂਜੀ, ਵੀ ਹੈਵ ਸ਼ੇਅਰ ਸਟੈਪ ਬਾਏ ਸਟੈਪ, ਤੇ ਸਾਰੀ ਮੇਰੀ YouTube ਦੇ ਉੱਤੇ ਪਲੇਲਿਸਟ ਬਣਾਈ ਹੋਈ ਆ ਮੈਂ ਸਾਰੀ, ਸਟੈਪ ਬਾਏ ਸਟੈਪ ਸਾਰੀ ਉਹਦੇ ਦੱਸਣ ਲਈ। ਸੋ ਆਈ ਵਿਲ ਮੇਕ ਅਨਦਰ ਕਲੀਅਰ ਵੀਡੀਓ ਐਜ਼ ਵੈਲ, ਤੇ ਦੇयर इज नो ਪ੍ਰੋਬਲਮ। ਮਹਾਰਾਜ ਇਸ ਨੋ ਜਿੰਨੀ ਵੀ ਕ੍ਰਿਪਟੋ ਮਾਰਕੀਟ ਹੈ ਇਸ ਆਲ ਇਸ ਕਨੈਕਟਡ ਟੂ ਸਟਾਕ ਮਾਰਕੀਟ। ਜਿੱਦਾਂ ਸਟਾਕ ਮਾਰਕੀਟ ਡਾਊਨ ਹੈ, ਕ੍ਰਿਪਟੋ ਵੀ ਡਾਊਨ ਆ। ਸਟਾਕ ਮਾਰਕੀਟ ਗੈਟ ਮੋਮੈਂਟਮ, ਕ੍ਰਿਪਟੋ ਗੈਟ ਮੋਮੈਂਟਮ, ਇਹ ਇਸ ਆਲ ਕਨੈਕਟਡ ਇਸ ਤਰੀਕੇ ਦੇ ਨਾਲ। ਸੋ ਇਸ ਕਰਕੇ ਜੇ ਕੋਈ ਕ੍ਰਿਪਟੋ ਡਾਊਨ ਆ, ਮੇਕ ਸ਼ੋਰ ਕਿ ਤੁਹਾਡੇ ਜਿੰਨੇ ਵੀ ਪ੍ਰੋਜੈਕਟਸ ਆ ਯੂ ਇਨਵੈਸਟਡ ਇਨਟੂ ਦੇ ਕੁਆਲਿਟੀ ਪ੍ਰੋਜੈਕਟਸ, ਤੇ ਜੇ ਉਹ ਡਾਊਨ ਆ ਤਾਂ ਉਹਦਾ ਮਤਲਬ ਇਹ ਆ ਕਿ ਦੇ ਡਾਊਨ ਵਿਦ ਜਨਰਲ ਮਾਰਕੀਟ ਮੂਵਮੈਂਟਸ। ਸੋ ਉਹਦੇ ਚ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ ਹੈਗੀ। ਉਹ ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਇਨਵੈਸਟ ਕਰਦੇ ਆ, ਇਹ ਨਾ ਸੋਚਿਆ ਕਰੋ ਕਿ ਤੁਹਾਡਾ ਓਵਰਨਾਈਟ ਹੀ ਮਿਲੀਅਨ ਪਾਉਂਡ ਬਣ ਜਾਣਾ ਆ। when you invest into those coins or stock for long term। ਉਹ ਜਿਹੜੇ long term coins ਹੁੰਦੇ ਆ, long term stock ਹੁੰਦਾ ਆ। market is only for those mindsets who are prepared to there for long term। ਜੇ ਤੁਸੀਂ ਇਹ ਮਾਰਕੀਟ ਸੋਚ ਕੇ ਆਉਨੇ ਕਿ ਤੁਸੀਂ ਅੱਜ 1000 ਪਾਉਂਡ ਲਾਤਾ ਤਾਂ ਕੱਲ ਨੂੰ ਤੁਹਾਡਾ 20000 ਬਣ ਜਾਊਗਾ ਸੁੱਤੇ ਉੱਠਦੇ, ਤਾਂ ਮਾਰਕੀਟ ਨੈਵਰ ਵਰਕ ਲਾਈਕ ਦੈਟ ਐਂਡ ਇਟ ਵਿਲ ਨੈਵਰ ਵਰਕ ਲਾਈਕ ਦੈਟ ਐਸ ਵੈਲ। ਤੇ ਜਿਹੜੀ ਬਾਕੀ ਜਿਹੜੇ ਕ੍ਰਿਪਟੋ ਦਾ ਜਿਹੜਾ ਐਕਚੁਅਲ ਮੋਮੈਂਟਮ ਸੀ, ਜਿਹੜਾ ਬਹੁਤ ਸਾਰੇ ਕੋਇਨ ਲਾਂਚ ਹੁੰਦੇ ਸੀ ਜਾਂ ਓਵਰਨਾਈਟ 1000 ਟਾਈਮਸ 20000 30000 ਟਾਈਮ ਰਿਟਰਨਸ ਹੁੰਦੀਆਂ ਸੀ, ਉਹ ਵੀ ਟਾਈਮ ਗਿਆ ਹੁਣ ਕ੍ਰਿਪਟੋ ਮਾਰਕੀਟ ਦੇ ਵਿੱਚ। ਸੋ that won't be that kind of time won't be back। ਤੇ ਇਸ ਕਰਕੇ ਜਦੋਂ ਵੀ ਤੁਸੀਂ ਪ੍ਰੋਜੈਕਟ ਦੇ ਕਿਸੇ 'ਚ ਇਨਵੈਸਟ ਕਰਦੇ ਆ, try to stay away from growth stock at the moment, ਤੇ try to invest into good companies but with the mindset of staying there for longer term। Roblox gaming, I would stay away from those stocks as well actually at the moment। Next week ਸਾਰਿਆਂ ਨੂੰ ਜ਼ਿਆਦਾ ਸਿਰਫ ਧਿਆਨ ਕਰੋ ਕਿ ਜਿਹੜੀਆਂ ਕੰਪਨੀਆਂ ਦਾ earnings ਆਉਣੀਆਂ ਆ, ਐਂਡ ਇਹ ਦੇਖੋ ਕਿ ਉਹਨਾਂ ਕੰਪਨੀਆਂ ਨੇ ਰਿਸੈਸ਼ਨ ਤੱਕ, ਕੋਵਿਡ ਦੇ ਜਿਹੜੇ ਲੋਕਡਾਊਨ ਹੋਏ ਲਾਸਟ 2 ਸਾਲ ਦੀਆਂ earnings ਕਿੱਦਾਂ ਦੀਆਂ ਰਿਪੋਰਟਸ ਆ, ਕਿੱਦਾਂ ਪਰਫਾਰਮ ਕੀਤਾ, ਐਂਡ ਦੈਨ ਵਰਕ ਅਕੋਰਡਿੰਗ ਟੂ। ਕਿਉਂਕਿ ਐਟ ਦਾ ਮੂਮੈਂਟ ਵਿੱਚ ਜਿੰਨੀ ਵੀ ਸਟਾਕ ਮਾਰਕੀਟ ਆ, ਰਿਸੈਸ਼ਨ ਦੇ ਫੀਅਰ ਆ ਮਾਰਕੀਟ ਦੇ ਵਿੱਚ, ਇਨਫਲੇਸ਼ਨ ਦਾ ਫੀਅਰ ਆ ਮਾਰਕੀਟ ਦੇ ਵਿੱਚ, ਇੰਟਰਸਟ ਰੇਟ ਦਾ ਫੀਅਰ ਆ। ਸੋ ਇਹ ਕਰਕੇ ਕਾਫੀ ਜ਼ਿਆਦਾ ਕੰਪਨੀਆਂ ਜਿਹੜੀਆਂ ਬਹੁਤ ਪ੍ਰੈਸ਼ਰ ਦੇ ਵਿੱਚ ਆ। ਸੋ ਇਸ ਕਰਕੇ ਯੂ ਗਾਇਜ਼ ਹੈਵ ਟੂ ਬੀ ਵੈਰੀ ਕੇਅਰਫੁਲ ਐਟ ਦਾ ਮੂਮੈਂਟ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਰੋਜ਼ ਹੀ ਸਟਾਕ ਬਾਏ ਕਰਨਾ, ਰੋਜ਼ ਹੀ ਸੈਲ ਕਰਨਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਟ੍ਰੇਡਿੰਗ ਵੀ ਰੋਜ਼ ਕਰਨੀ, ਰੋਜ਼ ਸੈਲ ਕਰਨੀ ਆ। ਐਜ਼ ਲੌਂਗ ਐਜ਼ as long as oh god, ਮੈਂ ਵਿੱਚੇ ਮੈਸੇਜ ਪੜ੍ਹਨ ਲੱਗ ਪਿਆ ਤਾਂ ਮੈਨੂੰ ਚੇਤੇ ਭੁੱਲ ਗਿਆ ਮੈਂ ਕੀ ਗੱਲ ਕਰਦਾ ਸੀ। ਪਰ ਜ਼ਰੂਰੀ ਨਹੀਂ ਹੁੰਦਾ ਕਿ ਹਰ ਰੋਜ਼ ਸੇਮ ਹੀ ਆਪਾਂ ਐਕਟੀਵਿਟੀ ਕਰਨੀ ਮਾਰਕੀਟ ਦੇ ਵਿੱਚ। ਕਈ ਵਾਰ ਏਦਾਂ ਹੁੰਦਾ ਕਿ ਕਈ ਵਾਰ ਯੂ ਹੈਵ ਟੂ ਟੇਕ ਰੈਸਟ। ਕਈ ਵਾਰ ਹੁੰਦਾ ਕਿ ਮਾਰਕੀਟ ਤੁਹਾਡੇ ਫੇਵਰ 'ਚ ਨਹੀਂ, ਜਾਂ ਮਾਰਕੀਟ ਤੁਹਾਡੇ ਤਰੀਕੇ ਦੇ ਨਾਲ ਨਹੀਂ ਜਿੱਦਾਂ ਤੁਸੀਂ ਸੋਚਦੇ ਆ, ਜਾਂ ਜਿੱਦਾਂ ਤੁਹਾਡੀ ਸਟ੍ਰੈਟਜੀ ਆ ਮਾਰਕੀਟ ਨੇ ਚੱਲੇ। ਜਸਟ ਟੇਕ ਅ ਬ੍ਰੇਕ। ਬਹੁਤ ਮਾਰਕੀਟ ਤੇ ਸਾਰਾ ਸਾਲ ਮਾਰਕੀਟ ਓਪਨ ਰਹਿੰਦੀ ਆ। ਸੋ ਮਾਰਕੀਟ ਦੇ ਵਿੱਚ ਬਹੁਤ ਟਾਈਮ ਹੁੰਦਾ ਹੈ ਕਿ ਜੇ ਇੱਕ ਵੀਕ ਆਪਾਂ ਆਫ ਵੀ ਲੈ ਲਿਆ, ਇਨ ਅਨਦਰ ਵੀਕ ਵੀ ਵਿਲ ਮੇਕ ਡਬਲ ਮਨੀ ਦੈਨ ਦੈਟ। ਸੋ ਮਾਰਕੀਟ ਏਦਾਂ ਹੀ ਹੁੰਦੀ ਆ, ਇੱਕ ਵੀਕ ਡਾਊਨ ਹੋ ਗਿਆ, 2 ਵੀਕ ਅਪ ਹੋ ਗਈਆਂ, ਤੇ ਬਾਕੀ ਤੁਹਾਡੀ ਆਪਣੀ ਸਟ੍ਰੈਟਜੀ ਵੀ ਆ, ਲਰਨ ਕਰਨ ਦੀ ਟਰਾਈ ਕਰਿਆ ਕਰੋ। ਸਾਰਿਆਂ ਨੂੰ ਜ਼ਿਆਦਾ ਇੰਪੋਰਟੈਂਟ ਪਾਰਟ ਇਹੀ ਹੁੰਦਾ ਮਾਰਕੀਟ ਦੇ ਵਿੱਚ ਕਿ ਤੁਹਾਨੂੰ ਅੰਡਰਸਟੈਂਡਿੰਗ ਕਿੱਦਾਂ ਹੁੰਦੀ ਹੈ। ਮੈਂ ਤੁਹਾਨੂੰ ਕਿੰਨੇ ਟੂਲ ਪ੍ਰੋਵਾਈਡ ਕੀਤੇ ਆ, ਫਿਨਵਿਜ਼ ਆ, ਸੀਕਿੰਗ ਅਲਫਾ ਆ, ਜਾਂ ਟਿਪ ਰੈਂਕਸ ਆ, ਬੈਨਜ਼ਿੰਗਾ ਆ,
ਤੇ ਫੇਰ ਵੀ ਮੈਨੂੰ ਸਾਰੇ ਲੋਕੀ ਇੱਕ ਸਟਾਕ ਦਾ ਪੁੱਛਦੇ ਰਹਿੰਦੇ, ਭਾਜੀ ਆਹ ਸਟਾਕ ਦੱਸੋ, ਉਹ ਸਟਾਕ ਦੱਸੋ। ਮੈਂ ਵੀ ਤਾਂ ਉੱਥੋਂ ਹੀ ਦੇਖਣਾ, ਮੈਂ ਵੀ ਉਹੀ ਟਾਈਮ ਆਪਣਾ ਸਪੈਂਡ ਕਰਕੇ ਉੱਥੋਂ ਹੀ ਪੜ੍ਹਨਾ ਹੈ ਕਿ ਕੀ ਐਨਾਲਿਸਟ ਕਹਿੰਦੇ ਆ ਉਸ ਸਟਾਕ ਬਾਰੇ, ਉਸ ਸਟਾਕ ਦੀਆਂ ਅਰਨਿੰਗਸ ਕੀ ਆ ਪੁਰਾਣੀਆਂ, ਜਾਂ ਉਸ ਸਟਾਕ ਦੀਆਂ ਜਿਹੜੀਆਂ ਫਿਊਚਰ ਪਲਾਨਸ ਕੀ ਆ, ਉਹਨਾਂ ਦੇ ਪ੍ਰੋਡਕਟ ਕੀ ਆ, ਪੋਪੂਲੈਰਿਟੀ ਕੀ ਆ। ਤਾਂ ਤੇ ਸੋ ਇਹ ਚੀਜ਼ਾਂ ਬਹੁਤ ਧਿਆਨ ਦੇ ਨਾਲ ਦੇਖਣੀਆਂ ਪੈਂਦੀਆਂ ਹੈਗੀਆਂ। ਨੈਚੁਰਲ ਗੈਸ ਆਈ ਥਿੰਕ ਇਟ ਵਿਲ ਕਮ ਡਾਊਨ। ਮੇਰੇ ਜਿੰਨੇ ਵੀ ਸੈੱਲ ਲੱਗੇ ਆ ਸਾਰੇ ਇਨ ਪ੍ਰੋਫਿਟ ਔਨ ਨੈਚੁਰਲ ਗੈਸ। ਬਿਕੋਜ਼ ਓਬਵੀਅਸਲੀ ਜਦੋਂ $8 ਮੈਂ ਕਦੀ ਆਪਣੀ ਲਾਈਫ ਦੇ ਵਿੱਚ ਨਹੀਂ ਸੀ, ਤੁਹਾਨੂੰ ਸਹੀ ਗੱਲ ਦੱਸਾਂ, ਜਿੰਨੇ ਵੀ ਟੈਕਨੀਕਲ ਐਨਾਲਿਸਿਸ ਜਾਂ ਜਿੰਨੀਆਂ ਵੀ ਰਿਪੋਰਟਾਂ ਪੜ੍ਹੀਆਂ ਸੀ, ਨੋਬਡੀ ਐਵਰ ਪ੍ਰੈਡਿਕਟਡ ਕਿ ਇਹ $8 ਤੱਕ ਟੱਚ ਕਰਕੇ ਐਨ ਗੈਸ ਥੱਲੇ ਆਊਗੀ। ਆਈ ਵਾਸ ਐਕਸਪੈਕਟਿੰਗ ਅਰਾਊਂਡ $6। ਮੇਰਾ ਸਾਰਿਆਂ ਨੂੰ ਵੱਡੀ ਐਕਸਪੈਕਟੇਸ਼ਨ ਅਰਾਊਂਡ $6 ਸੀ, ਕਿਉਂਕਿ ਹੁਣ ਅਪ੍ਰੈਲ ਆ, ਗਰਮੀਆਂ ਆ, ਬਹੁਤ ਸਾਰੀਆਂ ਆਲ ਅਰਾਊਂਡ ਦ ਵਰਲਡ ਵੈਦਰ ਚੇਂਜ ਹੋ ਗਿਆ ਆ, ਗਰਮੀਆਂ ਆ ਗਈਆਂ, ਗੈਸ ਦੀ ਡਿਮਾਂਡ ਘਟ ਗਈ ਆ। ਪਰ ਬਿਕੋਜ਼ ਆਫ ਦਾ ਵਾਰ, ਰਸ਼ੀਆ ਵਾਰ, ਤੇ ਜਿਹੜੇ ਰਸ਼ੀਆ ਦੇ ਥ੍ਰੈਟ ਸੀਗੇ ਕਿ ਅਸੀਂ ਗੈਸ ਦੀ ਸਪਲਾਈ ਬੰਦ ਕਰ ਦੇਣੀ ਯੂਰਪ ਦੀ, ਉਹਦੇ ਕਰਕੇ ਗੈਸ ਦੀਆਂ ਪ੍ਰਾਈਸਾਂ ਬਹੁਤ ਜ਼ਿਆਦਾ ਪੁਸ਼ ਹੋ ਗਈਆਂ ਸੀ। ਪਰ ਆਈ ਹੋਪ ਜਿਹਨੇ ਵੀ ਸੈੱਲ ਖੋਲਿਆ $8 ਦੇ ਉੱਤੇ, that guy must be making his ਮੱਖਣੀ ਮਲਾਈ properly. ਥੈਂਕ ਯੂ ਖਾਨ ਜੀ, ਥੈਂਕ ਯੂ ਜੀ। ਟੈਸਲਾ ਵਧੀਆ ਜੀ। ਟੈਸਲਾ ਮੈਂ ਦੱਸ ਕੇ ਹਟਿਆ ਕਿ ਇਫ ਸਮਬਡੀ ਵਾਂਟ ਟੂ ਬਾਈ ਟੈਸਲਾ, ਟੈਸਲਾ ਸਟਿਲ ਅ ਗੁੱਡ ਬਾਏ। ਇੱਕੋ ਸਟਾਕ ਆ ਜਿਹਦੇ ਤੇ ਮੈਂ ਕਹਿ ਸਕਦਾ ਹਾਂ ਕਿ ਟੈਸਲਾ ਇਜ਼ ਅ ਗੁੱਡ ਟੂ ਬਾਏ ਹੱਲੇ ਵੀ, ਕਿਉਂਕਿ ਇੱਕ ਤਾਂ ਇਹਨਾਂ ਦੀ ਅਰਨਿੰਗਸ ਓਬਵੀਅਸਲੀ ਵਧੀਆ ਆ ਐਨੀਵੇ, ਤੇ ਦੂਜਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੰਨੀਆਂ ਵੀ ਪ੍ਰੋਡਕਸ਼ਨ ਜਾਂ ਜਿੰਨੀਆਂ ਵੀ ਕੈਪੇਬਿਲਿਟੀਜ਼ ਆ ਟੈਸਲਾ ਵੱਲੋਂ, ਦੇ ਜਸਟ breaking all the records. Every single earning, every single quarter, they just breaking all the records. ਬਾਕੀ ਜਿੰਨਾ ਵੀ ਲੂਸਿਡ ਜਾਂ ਹੋਰ ਵੀ ਜਿੰਨੇ ਵੀ ਆ ਰਿਵੀਅਨ ਆ, ਜਾਂ ਕੋਈ ਵੀ ਹੋਰ ਜਿੰਨੇ ਵੀ EV ਦੇ ਸਟਾਕ ਆ, ਉਹ ਸਾਰੇ ਦੇ ਫॉर ਲੌਂਗ ਟਰਮ। ਸੋ ਨੈਕਸਟ ਈਅਰ 2 ਈਅਰ ਟਾਈਮ, ਜਦੋਂ ਉਹਨਾਂ ਦੀਆਂ ਪ੍ਰੋਡਕਸ਼ਨ ਕੈਪੇਬਿਲਿਟੀਜ਼ ਫੁੱਲ ਸਕੇਲ ਤੇ ਹੋ ਗਈਆਂ, ਵੈਨ ਦੇ ਸਟਾਰਟ ਪ੍ਰੋਡਿਊਸਿੰਗ ਕਾਰਸ ਇਨ ਥਾਊਜ਼ੈਂਡਸ, ਉਦੋਂ ਫਿਰ ਉੱਥੋਂ ਉਹਨਾਂ ਦੀਆਂ ਜਿਹੜੀਆਂ ਆ ਪਰਫਾਰਮੈਂਸ ਜਾਂ ਸਟਾਕ ਦੀ ਪਰਫਾਰਮੈਂਸ ਉੱਥੋਂ ਵਧੀਆ ਹੋਣੀ ਆ। ਸੋ ਅੰਟਿਲ ਦੈਨ it's hard. Shopify, again, I would recommend to be stay away from that kind of stock. ਜਿੰਨੇ ਵੀ growth stocks ਸੀਗੇ ਪਹਿਲੇ ਕੋਵਿਡ ਦੇ ਕਰਕੇ ਵਧੇ ਆ ਜਾਂ ਕਿੱਦਾਂ ਵੀ ਆ, try to stay away from those stocks now. Try to look for more relevant stock ਜਿਹੜਾ ਆ ਮਾਰਕੀਟ ਦੇ ਵਿੱਚ। Try to take advantage of the dips we gonna get in the banking sector. ਤੇ ਜਿੰਨੀਆਂ ਵੀ ਬੈਂਕਾਂ ਦੇ ਵਿੱਚ ਡਿਪਸ ਆਉਣੀਆਂ ਉਹਨਾਂ ਦਾ ਐਡਵਾਂਟੇਜ ਲਓ, ਕਿਉਂਕਿ ਉਹੋ ਹੀ ਸਟਾਕ ਜਿਹੜਾ ਆ ਆਉਣ ਵਾਲੇ ਸਾਲ 8 ਮਹੀਨੇ 10 ਮਹੀਨੇ ਤੱਕ ਦੇ ਗੋਨਾ ਪਰਫਾਰਮ ਬੈਟਰ। Long term, anything, long term, Google, Tesla, Apple, Microsoft, these are one of the secure investments ਜਿਹੜੀਆਂ long term ਵਧੀਆ ਆ, so you can't just go wrong with these stock. I don't know if you can start with the $50-$100 with Legacy. I think ਉਹਨਾਂ ਦੀ minimum 250 if I'm not wrong. That's what Martin always told me ਕਿ 250 ਆ minimum. So ਮੈਨੂੰ ਜਿੱਥੇ ਤੱਕ ਪਤਾ ਆ, ਪਰ I don't know if you might be able to. I will ask Martin to update me tomorrow. But I don't know if he's back tomorrow from holidays. But I'll see. Legacy broker ਆ ਜੀ, Legacy ਵਾਲੇ ਨਹੀਂ ਜੀ ਮਹਾਰਾਜ, ਬਦਾਮ ਨਹੀਂ ਖਾਣ ਦੀ ਮੈਨੂੰ ਲੋੜ। ਮੈਂ ਜੋ ਖਾਣਾ ਬਦਾਮ ਖਾ ਕੇ ਕੰਮ ਕਰਨ ਵਾਲੇ ਸੀ ਉਹ ਮੈਂ ਕਰ ਹਟਿਆ ਸਾਰੇ ਹੀ। ਹੁਣ ਸਟ੍ਰੈਸ ਨਹੀਂ ਲਈਦੀ, ਤਾਂ ਕਰਕੇ ਬਾਲਾ ਜ਼ੋਰ ਨਹੀਂ ਦੇਈਦਾ ਦਿਮਾਗ ਦੇ ਉੱਤੇ। ਹੁਣ ਇੰਜੋਏ ਕਰੀਦੀ ਆ ਲਾਈਫ। ਹੌਲੀਡੇ ਬਹੁਤ ਵਧੀਆ ਹੌਲੀਡੇ, ਟੂ ਬੀ ਓਨੈਸਟ। ਮੇਰਾ ਬੈਸਟ ਹੌਲੀਡੇ ਸੀ ਐਕਚੁਅਲੀ ਅੱਜ ਤੱਕ ਦਾ। ਬਿਊਟੀਫੁਲ ਕੰਟਰੀ ਦੁਬਈ, ਬਿਊਟੀਫੁਲ ਕੰਟਰੀਜ਼।
ਕਦੀ ਵੀ ਨਹੀਂ ਮੈਂ ਸੋਚਿਆ ਸੀਗਾ ਕਿ ਐਕਚੁਅਲੀ ਇੰਨਾ ਪਿਆਰ ਦਿੰਦੇ ਨਾ ਦੁਬਈ ਵਾਲੇ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਇੰਨਾ ਪਿਆਰ ਦਿੰਦੇ, 2 ਟੈਕਸੀ ਵਾਲਿਆਂ ਨੇ ਸਾਡੇ ਤੋਂ ਪੈਸੇ ਵੀ ਨਹੀਂ ਲਏ। ਇੰਨੇ ਉਹ ਜਦੋਂ ਗੱਲ ਕਰਦਾ ਸੀ, ਮੈਂ ਨਿਆਣਿਆਂ ਨਾਲ ਗੱਲ ਕਰਦਾ ਜਾਂ ਮੈਨੂੰ ਕਈ ਵਾਰ ਫੋਨ ਆਉਂਦਾ ਤੇ ਉਦਾਂ ਤਾਂ ਇੰਗਲਿਸ਼ 'ਚ ਗੱਲ ਕਰਦੇ ਸੀ ਜਦੋਂ ਬਹਿੰਦੇ ਸੀ ਟੈਕਸੀ 'ਚ। ਉਹ ਜਦੋਂ ਉਹਨਾਂ ਨੇ ਸੁਣ ਲੈਣਾ ਕਿ ਪੰਜਾਬੀ 'ਚ ਗੱਲ ਕਰਦਾ, ਫਿਰ ਉਹਦੇ ਸਿੱਧੇ, "ਉਹ ਤੁਸੀਂ ਸਰਦਾਰ ਜੀ ਹੋ? ਉਹ ਤੁਸੀਂ ਪੰਜਾਬੀ ਭਾਈ ਹੋ?" ਮੁੰਡੇ ਪਾਕਿਸਤਾਨੀ ਬਹੁਤ ਟੈਕਸੀ ਚਲਾਉਂਦੇ ਉੱਥੇ, ਉਹ ਇੰਨਾ ਪਿਆਰ ਦਿੰਦੇ ਆ। "ਨਹੀਂ ਜੀ ਭਾਜੀ, ਅਸੀਂ ਤੁਹਾਡੋਂ ਰੈਂਟ ਨਹੀਂ ਲੈਣਾ। ਨਹੀਂ ਜੀ ਭਾਜੀ, ਰੈਂਟ ਨਹੀਂ ਲੈਣਾ।" 2 ਟੈਕਸੀ ਵਾਲਿਆਂ ਨੇ ਸਾਡੇ ਨਾਲ ਏਦਾਂ ਕੀਤੀ। ਮੈਂ ਮਿਹਨਤਾਂ ਕਰ ਰਿਹਾ, ਭਰਾਵਾ ਪੈਸੇ ਲੈ ਲਾ, ਤੇਰੀ ਮਿਹਨਤ ਆ। ਨਹੀਂ, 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 ਬੜਾ ਦਿਲ ਬੜਾ ਖੁਸ਼ ਹੋਇਆ ਯਾਰ। ਤਾਂ ਓਦਾਂ ਵੀ ਵਨ ਆਫ ਦਾ ਮੋਸਟ ਐਡਵਾਂਸ ਕੰਟਰੀਜ਼, ਟੂ ਬੀ ਓਨੈਸਟ, ਇੰਨਾ ਦਿਲ ਖੁਸ਼ ਹੋਇਆ ਨਾ ਦੇਖ ਕੇ ਦੁਬਈ ਦੀ ਪ੍ਰੋਗਰੈਸ। ਵਨ ਆਫ ਦਾ ਮੋਸਟ ਐਡਵਾਂਸ ਕੰਟਰੀਜ਼, ਮੋਸਟ। ਯੂਰਪ, ਇੰਗਲੈਂਡ, ਕੈਨੇਡਾ, ਅਮਰੀਕਾ ਕੁਛ ਵੀ ਨਹੀਂ ਦੁਬਈ ਦੇ ਮੂਹਰੇ। ਜਿਸ ਹਿਸਾਬ ਨਾਲ ਦੁਬਈ ਪ੍ਰੋਗਰੈਸ ਕਰ ਰਿਹਾ, ਜਾਂ ਜਿਸ ਹਿਸਾਬ ਨਾਲ ਉੱਥੇ ਇਨਫਰਾਸਟਰਕਚਰ ਪ੍ਰੋਗਰੈਸ ਹੋ ਰਹੀ ਆ, ਜਾਂ ਕਿੱਦਾਂ ਸਮੁੰਦਰ ਨੂੰ ਪੂਰ ਪੂਰ ਕੇ ਉਹ ਕੀ ਕੁਛ ਬਣਾਈ ਜਾਂਦੇ ਆ ਉੱਥੇ। Oh God, that's huge. That's something, that's something ਕਦੀ ਮੇਰੇ ਖਿਆਲ ਨਾਲ ਕਿਸੇ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਕੋਈ ਕੰਟਰੀ ਏਦਾਂ ਕਰੂਗੀ। Central American Republic passed a Bitcoin bill. Okay, okay. I haven't read the news yet. ਮੈਂ ਦੇਖੀ ਨਹੀਂ ਹਲੇ। ਇਟਸ ਨਾਟ ਟੈਕਸ ਫ੍ਰੀ, ਯੂ ਸਟਿਲ ਪੇ ਟੈਕਸ 5% ਐਟ ਦੁਬਈ ਦੇ ਵਿੱਚ। ਉਹ ਟੈਕਸ ਫ੍ਰੀ ਤਾਂ ਆ ਕਿ ਜੇ ਤੁਸੀਂ ਹੋਰ ਕੰਟਰੀ ਚੋਂ, ਜਿੱਦਾਂ ਹੁਣ ਮੈਂ ਉੱਥੋਂ ਜਾ ਕੇ ਸ਼ਾਪਿੰਗ ਕਰਕੇ ਆਇਆ, ਮੈਂ ਹੁਣ ਫੈਂਡੀ ਲਏ ਆ ਜਾਂ ਜਿੰਨੀਆਂ ਵੀ ਸ਼ਾਪਿੰਗਾਂ ਕੀਤੀਆਂ ਆ, ਉਹ ਸਾਰਾ ਏਦਾਂ ਹੋਇਆ। ਹਾਂ, ਜਦੋਂ ਮੈਂ ਲਾਸਟ ਦਿਨ ਆਉਣਾ ਸੀ, ਮੈਂ ਟੈਕਸ ਸਾਰਾ ਕਲੇਮ ਕਰ ਲਿਆ ਵਾਪਸ। ਸੋ ਇਟ ਡਜ਼ ਹੈਲਪ ਦੈਟ ਵੇ ਸ਼ਾਪਿੰਗ ਕਰਨ। ਪਰ ਉਹ ਤਾਂ ਕਿਸੇ ਵੀ ਕੰਟਰੀ 'ਚ ਏਦਾਂ ਹੀ ਆ। ਤੁਸੀਂ ਅਮਰੀਕਾ ਚਲ ਜਾਓ, ਕੈਨੇਡਾ ਚਲ ਜਾਓ, ਤੁਸੀਂ ਟੈਕਸ ਫ੍ਰੀ ਸ਼ਾਪਿੰਗ ਕਰ ਸਕਦੇ ਆ, ਕਿਉਂਕਿ ਤੁਸੀਂ ਹੋਰ ਕੰਟਰੀ ਦੇ ਸਿਟੀਜ਼ਨ ਆ, ਤਾਂ ਤੁਸੀਂ ਕਲੇਮ ਕਰ ਸਕਦੇ ਹੁੰਦੇ ਟੈਕਸ ਵਾਪਸ। ਸੋ ਦੁਬਈ ਇਜ਼ ਨਾਟ cheaper country to do tax free shopping anyway। ਉੱਥੇ ਫਿਰ ਵੀ 5% VAT ਆ, ਪਰ ਉਹ ਨਾਰਮਲੀ ਮਹਿੰਗਾ ਆ ਇਨ ਟਰਮਸ ਆਫ ਐਵਰੀਡੇ ਐਕਸਪੈਂਸਿਸ। ਹੁਣ ਜਦੋਂ ਅਸੀਂ ਰੋਜ਼ ਹੀ ਟੈਕਸੀ ਜਾਂਦੇ ਸੀ, 2-3 ਵਾਰੀ ਟੈਕਸੀ ਕਰਨੀ, ਤਾਂ ਸਾਡੇ ਨੀਅਰਲੀ 20-25 ਪਾਉਂਡ ਲੱਗ ਜਾਂਦੇ ਸੀ ਈਜ਼ਲੀ, ਇੱਥੇ ਇੰਗਲੈਂਡ ਦੇ ਹਿਸਾਬ ਨਾਲ। ਤੇ ਇੱਥੇ ਇੰਗਲੈਂਡ 'ਚ ਤਾਂ 5-10-15 ਡਾਲਰ ਦੇ ਪਾਉਂਡ ਦੇਣੇ ਪੈ ਜਾਂਦੇ, ਤਾਂ ਉਹੀ ਬਹੁਤ ਮਹਿੰਗੇ ਲੱਗਦੇ ਸੀ। ਪਰ ਏਦਾਂ ਆ ਕਿ ਹਾਂ, ਇਹ ਆ ਕਿ ਅਸੀਂ ਪਾਮ ਤੇ ਰਹਿੰਦੇ ਸੀਗੇ ਕਰਕੇ ਸਾਨੂੰ ਹਰ ਰੋਜ਼ ਟੈਕਸੀ ਹੀ ਲੈਣੀ ਪੈਂਦੀ ਸੀ ਉੱਥੋਂ, ਤੇ देयर वाज़ नो ਪਬਲਿਕ ਸਰਵਿਸ ਦੈਟ ਮਚ। ਪਰ ਜੇ ਤੁਸੀਂ ਦੁਬਈ ਸਿਟੀ 'ਚ ਰਹਿੰਦੇ ਆ, ਉੱਥੇ ਬੁੱਕ ਕੀਤਾ, ਦੈਨ ਇਟ ਸੇਵਸ ਅ ਲੋਟ ਆਫ ਮਨੀ ਇਨ ਟਰੈਵਲਿੰਗ, ਕਿਉਂਕਿ ਮੋਸਟ ਆਫ ਚੀਜ਼ਾਂ ਜਿਹੜੀਆਂ ਆ ਸਾਰੀਆਂ ਸਿਟੀ ਦੇ ਵਿੱਚ ਹੀ ਆ ਦੇਖਣ ਵਾਲੀਆਂ ਜ਼ਿਆਦਾਤਰ, ਜਾਂ ਦੂਜੇ ਪਾਸੇ ਜਾ ਕੇ ਮਰੀਨ ਵਾਲਾ, ਜਾਂ ਜਿਹੜੇ ਇਹਨਾਂ ਦੇ ਪਾਰਕ ਪੂਕ ਆ, ਉਹ ਵੀ ਮਰੀਨ ਤੋਂ ਅੱਗੇ ਜਾ ਕੇ ਆ। ਤੇ ਪਰ ਮੋਸਟਲੀ ਜੇ ਤੁਸੀਂ ਕੋਈ ਜਿੱਦਾਂ ਉੱਥੇ ਚੀਜ਼ਾਂ ਬੁੱਕ ਕਰਦੇ ਆ, ਯੂ ਕੈਨ ਹੈਵ ਪਿਕ ਅਪ ਐਂਡ ਡਰੋਪ ਆਫ ਫੈਸਿਲਿਟੀ ਵਿਦ ਦੋਜ਼ ਕੰਪਨੀਜ਼ ਐਜ਼ ਵੈਲ। ਤੇ ਪਰ ਅਸੀਂ ਟੈਕਸੀ ਕਰਕੇ ਘੁੰਮਦੇ ਰਹੇ ਆ ਉੱਥੇ, ਸ਼ੂਪਿੰਗ ਵੀ ਜੋ ਉੱਥੇ ਵੀ ਗਏ ਆ। ਸੋ ਇਟ ਵਾਸਨਟ ਦੈਟ ਬੈਡ। ਜਿਹੜੇ ਓਵਰਨਾਈਟ ਚਾਰजेस ਆ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ, ਕਾਫੀ ਲੋਕੀ ਪੈਨਿਕ ਹੁੰਦੇ ਆ, ਪਰ ਦੇयर इज ਨਥਿੰਗ ਨੀਡ ਟੂ ਪੈਨਿਕ ਇਫ ਯੂ ਮੇਕਿੰਗ ਅ ਪ੍ਰੋਫਿਟ ਐਂਡ ਦੇ ਓਨਲੀ ਟੇਕਿੰਗ ਫਿਊ ਸੈਂਟ ਆਊਟ ਆਫ ਇਟ। ਤੇ ਇਸ ਕਰਕੇ ਐਕਚੁਅਲੀ ਓਵਰਨਾਈਟ ਜਿਹੜੇ ਚਾਰजेस ਆ, ਦੇ ਗੋਇੰਗ ਟੂ ਹੈਲਪ ਯੂ ਗਾਇਜ਼ ਟੂ ਲਰਨ ਕਿ ਕਿੱਦਾਂ ਅਸੀਂ ਟ੍ਰੇਡਾਂ ਦੇ ਵਿੱਚ ਬਿਨਾਂ ਗੱਲ ਤੋਂ ਪੰਗੇ ਨਹੀਂ ਲੈਣੇ। ਬਹੁਤ ਸਾਰੇ ਲੋਕਾਂ ਦੇ ਜਿਹੜੇ ਟ੍ਰੇਡ ਆ ਫਸੇ ਹੋਏ ਆ, ਜਾਂ ਲੌਂਗ ਟਰਮ ਤੋਂ ਟ੍ਰੇਡ ਚੱਲਦੇ, ਉਹੀ ਆ ਜਿਹੜੇ ਜਾਂ ਕਿਸੇ ਨੇ ਗਲਤੀਆਂ ਨਾਲ ਖੋਲੇ ਆ, ਜਾਂ ਬਿਨਾਂ ਪਲੈਨਿੰਗ ਤੋਂ ਖੋਲੇ ਹੋ ਆ। ਸੋ ਮੈਂ ਵੀ ਖੋਲਦਾ ਆ ਟ੍ਰੇਡ ਲੌਂਗ ਟਰਮ, ਪਰ ਮੇਰੇ ਏਦਾਂ ਹੁੰਦੀ ਕਿ ਮੈਨੂੰ ਪਤਾ ਹੁੰਦਾ ਕਿ ਇਹ ਲੌਂਗ ਟਰਮ ਦੇ ਵਿੱਚ ਜਾ ਕੇ ਰਿਟਰਨ ਹੋਣਾ, ਤੇ ਮੈਂ ਬੰਦ ਕਰ ਦੇਣਾ ਆ। ਪਰ ਓਵਰਨਾਈਟ ਚਾਰजेस ਇਜ਼ ਨਾਟ ਬਿਗਰ ਦੈਨ ਯੂਰ ਪ੍ਰੋਫਿਟ। ਜੇ ਤੁਸੀਂ ਟ੍ਰੇਡਿੰਗ ਸਹੀ ਤਰੀਕੇ ਨਾਲ ਕਰਦੇ ਆ, ਤਾਂ ਮੋਸਟਲੀ ਕੰਪਨੀਆਂ ਕਰਦੀਆਂ। ਸੋ ਮੈਂ ਲੈਗਸੀ ਤਾਂ ਹੀ ਯੂਜ਼ ਕਰਦਾ ਸੀ, ਦੇ ਨੈਵਰ ਯੂਜ਼ਡ ਟੂ ਡੂ ਇਟ ਬਿਫੋਰ। ਪਰ ਹੁਣ ਓਬਵੀਅਸਲੀ ਦੇ ਡੀਲ ਵਿਦ ਬਿਲੀਅਨਸ ਐਵਰੀ ਡੇ, ਹਨਾ। ਸੋ ਕੋਈ ਆਪਾਂ ਤਾਂ ਛੋਟੇ ਜਿਹੇ ਆ ਉਹਨਾਂ ਦੇ ਸਾਹਮਣੇ, ਕਿ ਆਪਾਂ ਤਾਂ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੇ ਕਿ ਈਵਨ ਇਫ ਵੀ ਸਹੀ ਕਿ ਅਸੀਂ ਸਾਰਿਆਂ ਨੂੰ ਛੱਡ ਦੇਣਾ, ਦੇ ਡੋਂਟ ਕੇਅਰ। ਉਹਨਾਂ ਨੂੰ ਥੋੜੀ, ਉਹਨਾਂ ਕੋਲ ਤਾਂ ਹਜ਼ਾਰਾਂ ਬੰਦੇ ਆ ਆਲ ਓਵਰ ਦ ਵਰਲਡ ਜੁਆਇਨਿੰਗ ਦੈਮ ਐਵਰੀ ਡੇ, ਹਨਾ। ਪਰ ਈਵਨ ਆਫਟਰ ਹੈਵਿੰਗ ਦਿਸ ਓਵਰਨਾਈਟ ਚਾਰਜ, ਦੇ ਸਟਿਲ ਵਨ ਆਫ ਦ ਚੀਪੈਸਟ ਵਨਸ, ਬਿਕੋਜ਼ ਜਿੰਨੇ ਵੀ ਕੰਪਨੀਆਂ ਓਵਰਨਾਈਟ ਚਾਰਜ ਕਰਦੀਆਂ ਜਾਂ ਫਿਕਸ ਚਾਰजेस ਹੈ ਜਿਨ੍ਹਾਂ ਦੇ ਵੀ, I notice all of them
I'm trying to compare them as well, but so far I haven't found anything cheaper than Legacy. So ਇਸ ਕਰਕੇ ਮੈਨੂੰ ਕੋਈ ਬਹੁਤ ਜ਼ਿਆਦਾ ਫਰਕ ਵੀ ਨਹੀਂ ਪੈਂਦਾ ਓਵਰਨਾਈਟ ਚਾਰजेस ਨਾਲ। ਤੇ देयर वाज few things ਮਾਰਟਿਨ ਕਹਿੰਦਾ ਸੀਗਾ ਕਿ ਜਿੱਦਾਂ ਤੇਲ ਵਗੈਰਾ ਆ ਉਹ ਤੇ ਕੋਈ ਓਵਰਨਾਈਟ ਚਾਰजेस ਨਹੀਂ ਹੋਊਗਾ। ਸੋ ਵੀ ਕੈਨ ਲੁੱਕ ਔਨ ਦੋਸ, ਔਰ ਵੀ ਕੈਨ ਲੁੱਕ ਐਟ ਜਿੰਨੇ ਵੀ ਮੈਂ ਤੁਹਾਨੂੰ ਟ੍ਰੇਡਿੰਗ ਸਿਗਨਲ ਵੀ ਭੇਜਦਾ ਆ, ਮੋਸਟਲੀ ਉਹ ਸਾਰੇ ਜਿਹੜੇ ਆ 1 ਜਾਂ 2 ਦਿਨ ਦੇ ਹੀ ਹੁੰਦੇ ਆ। ਪਹਿਲਾਂ ਓਬਵੀਅਸਲੀ ਜਿਹੜੇ ਆਪਾਂ ਕਰਦੇ ਰਹੇ ਆ ਡਿਫਰੈਂਟ ਸੀ, ਪਰ ਹੁਣ ਜਿਹੜੀ ਮੇਰੀ ਸਟ੍ਰੈਟਜੀ ਆ ਸਿੰਪਲੀ ਇਹ ਆ ਕਿ ਟ੍ਰੇਡ 1 ਦਿਨ ਦੇ ਵਿੱਚ ਬੰਦ ਹੋ ਜਾਵੇ। ਇਫ ਨਾਟ ਦੈਨ ਨਾਰਮਲੀ ਇਟਸ ਨੈਕਸਟ ਡੇ। ਸੋ ਆਪਣੇ ਕੋਲ ਕੋਈ ਬਹੁਤ ਜ਼ਿਆਦਾ ਡਰਨ ਦੀ ਲੋੜ ਨਹੀਂ ਹੈਗੀ। ਜਿਹੜੇ ਓਵਰਨਾਈਟ ਚਾਰजेस ਆ ਮੈਨੂੰ ਤਾਂ ਹਾਲੇ ਤੱਕ ਸਮਝ ਹੀ ਨਹੀਂ ਲੱਗੀ ਕਿ ਪੈਨਿਕ ਕਾਹਲੇ ਹੋਏ ਆ ਸਾਰੇ। ਪੈਨਿਕ ਉਹੀ ਬੰਦਾ ਹੋਊਗਾ ਜਿਹਦੇ ਟ੍ਰੇਡ ਫਸੇ ਹੋਏ ਆ। ਸੋ ਉਹ ਚੀਜ਼ ਆਪਾਂ ਨੂੰ ਮਾਰਟਿਨ ਨੇ ਕਲੀਅਰ ਕਰਨੀ ਪੈਣੀ ਕਿ ਜਿਨ੍ਹਾਂ ਦੇ ਪਹਿਲਾਂ ਦੇ ਟ੍ਰੇਡ ਫਸੇ ਹੋਏ ਆ, ਡੂ ਦੇ ਵਿਲ ਗੈਟ ਓਵਰਨਾਈਟ ਚਾਰਜ ਐਸ ਵੈਲ ਔਰ ਨਾਟ। ਤੇ ਅਦਰਵਾਈਜ਼ ਦੇयर इज ਨਥਿੰਗ ਟੂ ਵਰੀ ਅਬਾਊਟ। ਉਹ 10-20 ਪੈਨੀਆਂ 25 ਪੈਨੀਆਂ they won't be bigger than your profit overnight। so ਜਦੋਂ ਤੁਸੀਂ ਪ੍ਰੋਫਿਟ ਬਣਾਉਂਦੇ ਆ ਤਾਂ ਉਹ ਓਵਰਨਾਈਟ ਚਾਰजेस ਕੁਛ ਵੀ ਨਹੀਂ ਹੋਊਗੇ, ਹੈਨਾ। Netflix, I think finish Netflix now. I think I've got no hope with Netflix anymore. I don't hold any stock. ਮੈਂ last time ਵੀ ਜਦੋਂ buy ਕੀਤਾ ਸੀਗਾ, it sold by itself out, trigger ਹੋ ਗਿਆ ਸੀ, drop ਹੋਇਆ ਸੀ। I never bought it back after. Alibaba, Amazon, Amazon obviously I will buy in comparison to Alibaba because ਇਹਦਾ stock split ਹੋਣਾ ਆ। Alibaba, I think most of e-commerce companies will suffer in coming years. Because of this recession and all this inflation and everything, the cost ਜਿਹੜੀਆਂ ਸਪੈਸ਼ਲੀ ਜਿਹੜੀਆਂ ਵੀ ਚਾਈਨਾ ਦੀ ਈ-ਕਮਰਸ ਕੰਪਨੀਆਂ, ਇਹਨਾਂ ਨੇ ਉਹਨਾਂ ਚਿਰ ਗਰੋਥ ਇੰਜੋਏ ਕੀਤੀ ਹੈ ਜਦੋਂ ਇਟ ਵਾਸ ਚੀਪਰ ਟੂ ਇੰਪੋਰਟ ਸਟਫ ਫਰਮ ਚਾਈਨਾ, ਪਰ ਹੁਣ ਇਟਸ ਨਾਟ ਚੀਪਰ ਐਨੀਮੋਰ। ਸੋ ਦੈਟਸ ਵਾਈ ਇਹ ਕੰਪਨੀਆਂ ਜਿਹੜੀਆਂ ਲੌਂਗ ਟਰਮ ਹੁਣ ਸਟਰਗਲ ਕਰਨਗੀਆਂ ਇਹ, ਕਿਉਂਕਿ ਇਹਨਾਂ ਦੇ ਪ੍ਰੋਫਿਟ ਡ੍ਰੌਪ ਹੋਣੇ ਆ, ਲੋਕਾਂ ਨੇ ਘੱਟ ਆਰਡਰ ਕਰਨੇ ਆ ਬਾਹਰੋਂ, ਤਾਂ ਉਹਦੇ ਕਰਕੇ ਦੇ ਵਿਲ ਗੈਟ ਦੈਟ ਹਿੱਟ। ਟਰਟਲ ਵਾਲੇ ਅਕਾਊਂਟ ਤੋਂ ਬਚਿਓ ਭਾਜੀ, ਬਦਾਮ ਐਪਲ ਦੀ ਅਰਨਿੰਗਸ ਇਟ ਆਲ ਡਿਪੈਂਡ ਔਨ ਰੀਅਲੀ ਕਿ ਕਿੱਦਾਂ ਹੁੰਦੀਆਂ। ਸੋ ਨਾਰਮਲੀ ਐਪਲ ਬੀਨ ਡੂਇੰਗ ਵੈਲ। ਸੋ ਇਹਨਾਂ ਦੀ ਫੈਕਟਰੀ ਸ਼ਟਡਾਊਨ ਹੋਈ ਸੀ ਚਾਈਨਾ ਦੇ ਵਿੱਚ ਇਸ ਵਾਰੀ। ਸੋ ਵੀ ਡੋਂਟ ਨੋ ਇਫ ਦੈਟ ਕੈਨ ਅਫੈਕਟ ਮੇਜਰ ਐਨੀਥਿੰਗ ਮੇਜਰ ਇਨ ਐਪਲ ਸਟਾਕ। ਸੋ ਉਹ ਦੇਖਣਾ ਪੈਣਾ। ਸੋ ਵੀ ਵਿਲ ਟੇਕ ਕਾਲ ਅਕੋਰਡਿੰਗ ਟੂ ਜਿਹੜੀ ਇਹਨਾਂ ਦਾ ਅਰਨਿੰਗ ਟਾਈਮ ਹੈ। ਹਾਂਜੀ, ਡਿਫਰੈਂਟ ਬਣਾਉਣੇ ਆ ਗਰੁੱਪਸ, ਪਰ ਉਹ ਹੁਣ ਮਾਰਟਿਨ ਦੇ ਆਏ ਤੇ, ਸੋ ਦੈਟ ਵਿਲ ਬੀ ਹਿਸ ਜੌਬ ਟੂ ਡੂ ਇਟ। ਸੋ ਆਈ ਵਿਲ ਲੀਵ ਇਟ, ਆਈ ਵਿਲ ਆਸਕ ਹਿਮ ਐਕਚੁਅਲੀ ਪ੍ਰੋਪਰਲੀ ਵਾਟ ਹੀ ਵਾਸ ਸੇਇੰਗ, ਐਂਡ ਦੈਨ ਉਸ ਹਿਸਾਬ ਨਾਲ। Nutrient, I have no idea what does that mean in the XRP halle I think XRP case is just getting dragged. ਹੋਰ ਕੁਛ ਨਹੀਂ ਹੈਗਾ XRP ਦੇ ਕੇਸ ਦੇ ਵਿੱਚ। It's just SEC is trying to drag that case. They just want to deny the justice to the Ripple company. ਤੇ SEC ਜਿਹੜੇ ਆ ਉਹ deliberately ਇਹ ਕਰ ਰਹੇ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਉਹ ਸਾਰਾ ਕੁਝ ਪ੍ਰੋਵਾਈਡ ਕਰਦੇ ਆ ਜੱਜ ਨੂੰ ਤਾਂ they will be losing the case. So ਇਸ ਕਰਕੇ they're trying every single tactic to delay the case. PayPal, watch it next week. It can consolidate back towards 100. ਤੇ it all depend on we watch next week ਕੀ ਹੁੰਦਾ ਆ, ਠੀਕ ਹੈ। ਓਕੇ ਗਾਇਸ, ਜਿਨ੍ਹਾਂ ਨੂੰ ਲੂਸਿਡ ਜਾਂ ਹੋਰ ਵੀ ਜਿੰਨੀਆਂ ਸਟਾਕ ਬਾਰੇ ਪਤਾ ਕਰਨਾ ਆ, ਪਲੀਜ਼ ਰੀ-ਵਾਚ ਦ ਵੀਡੀਓ। ਆਈ ਹੈਵ ਸਪੋਕਨ ਅਬਾਊਟ ਆਲ ਦਿਸ ਸਟਾਕ ਬਿਫੋਰ। ਤੇ ਜਸਟ ਆਮ ਗੋਨਾ ਪੋਸਟ ਦੈਟ ਵੀਡੀਓ ਔਨ YouTube। ਸੋ ਜਿਨ੍ਹਾਂ ਨੇ ਮਿਸ ਕਰ ਲਿਆ ਲਾਈਵ, ਤੁਸੀਂ YouTube ਤੇ ਜਾ ਕੇ ਦੁਬਾਰਾ ਤੋਂ ਦੇਖ ਲਓ ਇਹ ਵੀਡੀਓ। You will get all the Facebook, every single stock information on my YouTube channel. ਤੇ ਹੁਣ ਦੁਬਾਰਾ ਤਾਂ ਮੇਰੇ ਲਈ ਬਹੁਤ ਔਖਾ ਆ ਗੱਲ ਕਰਨੀ ਸੇਮ ਸਟਾਕ ਦੀ। ਸੋ alright guys, so tomorrow we back to normal। ਤੇ ਆਪਾਂ I'm trying my best to start technical training as soon as possible. I'm targeting from May, ਪਹਿਲੀ ਤੋਂ ਜਿਹੜਾ ਵੀ ਪਹਿਲਾ ਦਿਨ ਹੋਊਗਾ। ਤੇ ਪਰ I might do it before as well. So I'm gonna try if I get chance. So ਮੇਰਾ ਜਿਹੜਾ ਵੀਡੀਓ ਬਣਾਉਣ ਵਾਲਾ ਬੰਦਾ ਪਤਾ ਨਹੀਂ ਬੈਠਾ ਮੈਨੂੰ ਸੁਣਦਾ ਕਿ ਨਹੀਂ ਸੁਣਦਾ। He is very lazy
ਤੇ ਉਹਨੂੰ ਮੈਂ ਪਤਾ ਨਹੀਂ ਕਿੰਨੀ ਵਾਰ ਕਹਿ ਹਟਿਆ ਮੇਰੀਆਂ ਵੀਡੀਓ ਬਣਾ ਦੇ ਤੇ so I need to get the videos done and start doing things with you guys ਤੇ I hope you guys have a lovely evening ਤੇ ਆਪਾਂ ਕੱਲ ਨੂੰ ਤੇ NGAS ਦਾ profit target I think I will target till $5 so far ਤੇ then I will take a call according to ਕਿੱਦਾਂ market react ਕਰਦੀ ਆ but at the moment NGAS has been doing really good for the from $8 to $6 six something. It's really huge drop and it's really makhani malai wala drop, yeah. So I hope you guys keep an eye. Japanese yen ਮੈਂ share ਕੀਤਾ ਹੈ ਜਿੱਦਾਂ ਕਿ you need to watch the video. So they got a quite a lot economic events. So watch the economic calendar and then we take a call according to ਜਿਹੜੀ ਵੀ ਉਹਨਾਂ ਦੀ ਬੈਂਕ ਦੀ policies ਨਵੀਆਂ ਆਉਣੀਆਂ ਆ. So please watch the video back on YouTube and then you will guys get all the information. Yeah, thank you guys, take care. Now I'm gonna go offline.